जुगह जुग अटल सतगुरु साहिब श्री गुरु ग्रंथ साहिब सच्चे पातशाह महाराज जी दे पावन पवित्र हजूरी अंदर सुबाए मान खोए बैठे गुरमुख प्यारे सत संगी जनों सतगुरु जी दे पावन पवित्र अमृत बचन गुरबाणी कीर्तन आप जी ने गुरु सवारियां पासों सरवण कीता है। आओ जो कल ही आपां इस स्थान ते सतगुरु गुरु पंचम पातशाह धन गुरु अर्जुन देव जी महाराज उन्हां दे पावन पवित्र मुखार बिन तो उचारण कीते हुए बारह मां जो राग मांझ दे अंदर दर्ज ने इस दी विचार आरंभ कीती है। अज वैशाख दे महीने राही धन गुरु अर्जुन साहब जी गुरमत दा उपदेश असानू की दृढ़ करांदे ने इस दी विचार गुरु कृपा नाल आपां करनी। आप समूह माई भाई जितने भी साहब दे चरणा विच एकत्र होए बैठे हो अपनी सुरती बिरती नूं एकाग्र करदे होए धन गुरु अर्जुन देव सच्चे पातशाह जी दे चरणा दी टेक लवो। सतगुरु आप कृपा करके विच वरतो अपनी इस अमृत बचन दी विचार दातार नरोल गुरमत दे आशे अनुसार करा लवो। करो कृपा साध संगत आशीष बख्शो और उच्चारण करो जी सतनाम श्री वाहे गुरु जी। करो बख्शिश फिर उच्चारण करो जी सतनाम श्री वाहे गुरु जी। सतगुरु गुरु पंचम पातशाह महाराज जी ने अज इस वैसाख दे महीने राही हर मनुख मातर नू जो उपदेश दृढ़ कराए उस विच पहला बचन साहिब धन गुरु अर्जुन साहिब जी ने कृपा कीती कहन लगे मनुख चाहता है कि जे वैसाख दा महीना आए ते ए महीना मेरे लिए सुहावना होवे। असी विचार इस पवित्र बचन दी अंतली पौड़ी तो आरंभ करनी पैगी कि वैसाख सुहावा तां लगे। हर एक मनुख दी इच्छा है कि जे वैसाख दा महीना आए ए सुहावना बतीत होवे ते साहिब धन गुरु अर्जुन साहिब कहिंदे ने ए ठीक है। उथों दी रुत नूं सामने रख के कहन लगे वैसाख विच सर्दी भी चली गई है गर्मी दी अजे आमद हुई है तू वैसाख दे महीने नूं शरीरक तौर ते तां कहेगा हर पासे हरियावल है ए मैनूं अखां नूं मेरे अंदर नूं सुख दिंदी है। पर धन गुरु अर्जुन साहिब कहिंदे ने कदी ओना जीव इस्त्रियां तो पुछ के देख जिन्ना दे अंदर वैसाख दे महीने विच प्यारे परमेश्वर लई प्रेम नहीं जिन्ना दे किरदे प्रेम दे नाल सुंजे ने प्रेम अंदर है नहीं प्रेम तो बिना ने महाराज कहिंदे ने ओना दे अंदर वैसाख दे महीने विच भी धीरज नहीं। आरंभ विच कहन लगे वैसाख धीरन क्यों वांडिया साहब कहिंदे वैसाख दे महीने विच धीरन दा अर्थ धीरज वांडियां दा अर्थ वांझियां होईयां। साहब कहन लगे वैसाख दे महीने अंदर ओना नू धीरज टिकाओ किवें आवे कौन। साहब कहन लगे जिन्ना दे अंदर प्यारे वाहगुरु जी दे प्रेम दी अणहोंद है वैसाख धीरन क्यों वांडियां जिन्ना प्रेम बिछो प्रेम दा विछोड़ा है ते साहब कहिंदे ने उन्हां दा अंदर इस करके भटकदा है हर साजन पुरख विसार के
ਵੈਸਾਖ ਦੇ ਮਹੀਨੇ ਵਿੱਚ ਖਰੀ ਸੱਜਣ ਨੂੰ ਨਿਰੰਕਾਰ ਪ੍ਰਭੂ ਸਤਿਗੁਰੂ ਨੂੰ ਭੁਲਾ ਕੇ ਲੱਗੀ ਮਾਇਆ ਧੋਰ ਅੰਦਰ ਕੇਵਲ ਮਾਇਆ ਦੀ ਖਿੱਚ ਮਾਇਆ ਦੀ ਪਕੜੇ ਸਾਹਿਬ ਕਹਿੰਦੇ ਨੂੰ ਜਿਸ ਹਿਰਦੇ ਵਿੱਚ ਪ੍ਰੇਮ ਨਹੀਂ ਪ੍ਰੇਮ ਤੋਂ ਸੁਣਿਆ ਕਦੀ ਉਹ ਆਸ ਨਾ ਰੱਖੇ ਕਿ ਵੈਸਾਖ ਦੇ ਮਹੀਨੇ ਵਿੱਚ ਮੈਨੂੰ ਧੀਰਜ ਮਿਲ ਜਾਏਗਾ। ਸਾਹਿਬ ਨੇ ਫਿਰ ਕਿਹਾ ਕਹਿਣ ਲੱਗੇ ਜਿਨ੍ਹਾਂ ਵਿੱਚੋਂ ਤੂੰ ਧੀਰਜ ਚਾਹ ਚਾਹੇ ਪੁੱਤਰ ਹੈ ਚਾਹੇ ਇਸਤਰੀ ਹੈ ਤੈ ਸੰਸਾਰ ਦੇ ਸਕੇ ਸੰਬੰਧੀ ਨਹੀਂ ਧਿਆਨ ਰੱਖੀ ਇਹ ਕੇਵਲ ਕੁਝ ਸਮੇਂ ਤੱਕ ਤੇਰੇ ਨਾਲ ਤੁਰਨਗੇ ਪਰ ਜਦੋਂ ਮਾਲਕ ਦੇ ਘਰ ਵੀ ਜਾਣਾ ਉਸ ਘਰ ਦੇ ਅੰਦਰ ਨਾਮ ਤੋਂ ਬਿਨਾਂ ਸਭ ਕੁਝ ਤੇਰੇ ਵਾਸਤੇ ਵਿਅਰਥ ਹੋ ਜਾਣਾ। ਸੰਖੇਪ ਜੀ ਪਹਿਲਾਂ ਅਰਜ਼ ਕਰ ਰਹੇ ਹਾਂ ਸਾਹਿਬ ਕਹਿੰਦੇ ਸੱਜਣ ਪੁਰਖ ਨੂੰ ਵਿਸਾਰ ਕੇ ਜਿਹਨੂੰ ਮਾਇਆ ਦੀ ਧੋਲ ਲੱਗ ਗਈ ਉਹਦੇ ਅੰਦਰ ਟਿਕਾ ਨਹੀਂ। ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਮ੍ਰਿਤ ਬਚਨਾਂ ਵਿੱਚ ਨਾ ਮੇਰੇ ਹਜ਼ੂਰ ਨੇ ਤਿੰਨ ਸ਼ਬਦ ਇਕੱਠੇ ਦਰਜ ਕੀਤੇ ਸੋਈ ਰਾਗ ਅੰਦਰ ਆਪਾਂ ਪੜ੍ਹਨੇ ਆ ਸੁਚੱਜੀ ਕੁਚੱਜੀ ਤੇ ਗੁਣਵੰਤੀ। ਸਾਹਿਬ ਨੇ ਸਿਰਲੇਖ ਦਿੱਤਾ ਵੀ ਸੁਚੱਜੀ ਕੌਣ ਹੈ। ਸੁਚੱਜੀ ਦਾ ਅਖਰੀ ਅਰਥ ਹੁੰਦਾ ਜਿਹਨੂੰ ਜੀਵਨ ਜੀਣ ਦਾ ਚੱਜ ਆ ਗਿਆ ਤਰੀਕਾ ਆ ਗਿਆ ਤੇ ਕੁਚੱਜੀ ਦਾ ਅਰਥ ਹੈ ਜਿਹਦੇ ਕੋਲ ਜੀਵਨ ਜੀਣ ਦਾ ਢੰਗ ਨਹੀਂ ਜਿਹਨੂੰ ਸਮਝ ਕੋਈ ਨਹੀਂ ਤੇ ਗੁਣਵੰਤੀ ਦਾ ਤੇ ਜਿਹੜੀ ਗੁਣਾਂ ਨੂੰ ਵਿਹਾਜਣ ਵਾਲੀ ਗੁਣਾਂ ਨਾਲ ਭਰਪੂਰ ਹੈ। ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਅੰਦਰ ਹਜ਼ੂਰ ਕਹਿੰਦੇ ਨੇ ਉਹ ਜੀਵ ਇਸਤਰੀ ਕੁਚੱਜੀ ਹੈ ਜਿਹਨੇ ਆਪਣੇ ਪਿਆਰੇ ਪਰਮੇਸ਼ਵਰ ਨੂੰ ਤਿਆਗ ਦਿੱਤਾ ਤੇ ਹਿਰਦਾ ਉਹਦਾ ਪ੍ਰੇਮ ਤੋਂ ਬਿਨਾਂ ਸੁਣਿਆ ਤੇ ਉਸ ਕੁਚੱਜੀ ਦੇ ਅੰਦਰ ਕਦੀ ਟਿਕਾ ਨਹੀਂ ਆਵੇਗਾ ਤੇ ਕੁਚੱਜੀ ਕਿਹਾ ਕਿਨੂੰ ਜਾਂਦਾ। ਧਿਆਨ ਦਿਆ ਜੇ ਗੁਰੂ ਦੇਵ ਨੇ ਬਚਨ ਕੀਤਾ ਸ਼ਬਦ ਆਪਣੇ ਤੇ ਟੁਕਾਏ ਪਰ ਉਪਦੇਸ਼ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੇ ਸਾਨੂੰ ਦਿੱਤਾ। ਸਾਹਿਬ ਕਹਿਣ ਲੱਗੇ ਹੇ ਮੇਰੇ ਮਾਲਕਾ ਮੇਰੇ ਨਾਲੋਂ ਵੱਧ ਇਸ ਦੁਨੀਆਂ ਤੇ ਕੌਣ ਕੁਚੱਜਾ ਹੈ। ਪੁੱਛਿਆ ਕਿਉਂ ਕਹਿਣ ਲੱਗੇ ਆਮ ਲੋਕਾਂ ਵਿੱਚ ਤਾਂ ਗੁਣ ਹੋਣਗੇ ਪਰ ਮੇਰੇ ਸਰੀਰ ਦੇ ਅੰਦਰ ਇੰਨੇ ਔਗਣ ਨੇ ਇੰਨੇ ਦੋਸ਼ ਨੇ ਕਿ ਮੇਰੇ ਸਰੀਰ ਦੇ ਅੰਦਰ ਵੀ ਮੇਰੇ ਦੋਸ਼ ਜਿਹੜੇ ਨੇ ਇਹ ਸਮਾਂਦੇ ਨਹੀਂ ਪਏ। ਹਜ਼ੂਰ ਨੇ ਬਚਨ ਕੀਤਾ ਕਹਿਣ ਲੱਗੇ ਮੰਝ ਕੁਚੱਜੀ ਅਮ ਮਾਵਣ ਡੋਸੜੇ। ਸਾਹਿਬ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੰਝ ਕੁਚੱਜੀ ਸ਼ਬਦ ਦੀ ਵਿਚਾਰ ਤੋਂ ਪਹਿਲਾਂ ਸੰਖੇਪ ਜੀ ਅਰਜ ਕੀਤੀ ਹੈ ਹਰ ਸਾਜਨ ਪੁਰਖ ਵਿਸਾਰ ਜਿਨ੍ਹਾਂ ਨੇ ਪ੍ਰਭੂ ਨੂੰ ਭੁਲਾ ਦਿੱਤਾ ਸਾਈ ਨੂੰ ਭੁਲਾ ਦਿੱਤਾ ਕੇਵਲ ਦੁਨਿਆਵੀ ਪਦਾਰਥਾਂ ਨੂੰ ਮੁੱਖ ਰੱਖਿਆ। ਸਾਹਿਬ ਕਹਿੰਦੇ ਨੇ ਉਹਦੇ ਅੰਦਰ ਕੁਚੱਜਾਪਨ ਹੈ ਮੰਝ ਕੁਚੱਜੀ ਕਹਿੰਦੇ ਨੇ ਮੈਂ ਇੱਕ ਕੁਚੱਜੀ ਇਸਤਰੀ ਦੀ ਤਰ੍ਹਾਂ ਵਾਂ। ਅਮਾਵਣ ਸ਼ਬਦ ਉੱਤੇ ਵੇ ਅਮਾਵਣ ਇਹਦਾ ਅਰਥ ਸਮਾਨ ਆ ਸਕਣ ਕਹਿੰਦੇ ਨੇ ਮੇਰੇ ਅੰਦਰ ਇੰਨੇ ਕੁ ਦੋਸ਼ ਨੇ ਮੇਰੇ ਅੰਦਰ ਇੰਨੇ ਕੁ ਗੁਣਾਂ ਨੇ ਹੇ ਮੇਰੇ ਕਰਤੇ ਪੁਰਖ ਵਾਹਿਗੁਰੂ ਮੇਰੇ ਉਹ ਦੋਸ਼ ਮੇਰੇ ਅੰਦਰ ਸਮਾ ਨਹੀਂ ਸਕਦੇ ਇੰਨੇ ਮੈਂ ਔਗਣਾਂ ਨਾਲ ਭਰਿਆ। ਮੰਝ ਕੁਚੱਜੀ ਅਮਾਵਣ ਦੋਸੜੇ ਹੋ ਕਿਉਂ ਸੋ ਰਮਣ ਜਾਓ ਜੀਓ ਮੈਂ ਕਿਹੜਾ ਮੁੱਖ ਲੈ ਕੇ ਤੇਰੇ ਚਰਨਾਂ ਵਿੱਚ ਜਾਂ ਤੇ ਜਾ ਕੇ ਮੈਂ ਕਹਾਂ ਕਿ ਮੇਰੇ ਕੋਲ ਆ ਗੁਣ ਨੇ। ਹੋ ਕਿਉਂ ਸੋ ਰਾਵਣ ਜਾਓ ਜੀਓ ਇੱਕ ਦੋ ਇੱਕ ਚੜ੍ਹਦੀਆਂ ਕੌਣ ਜਾਣੇ ਮੇਰਾ ਨਾਮ ਜੀਓ ਜਿਹੜੇ ਤੇਰੇ ਚਰਨਾਂ ਵਿੱਚ ਜੁੜੇ ਨੇ ਮੇਰੇ ਮਾਲਕਾ ਇੱਕ ਤੋਂ ਇੱਕ ਵੱਧ ਉਹਨਾਂ ਦਾ ਜੀਵਨ ਉੱਚਾ। ਸਾਹਿਬ ਕਹਿਣ ਲੱਗੇ ਜਿੰਨੀ ਸਖੀ ਸੋ ਰਾਵਿਆ ਜਿੰਨਾ ਸਖੀਆਂ ਨੇ ਜਿੰਨਾ ਭੈਣਾਂ ਨੇ ਜਿੰਨਾ ਸੁਹਾਗਣਾ ਗੁਰਮੁਖਾਂ ਨੇ ਉਸ ਪਿਆਰੇ ਵਾਹਿਗੁਰੂ ਜੀ ਦੇ ਨਾਮ ਨੂੰ ਮਾਣੇ ਜਿੰਨੀ ਸਖੀ ਸੋ ਰਾਵਿਆ ਤੇ ਅੰਬੀ ਸ਼ਾਵੜੀਏ ਦਿਓ। ਕਹਿੰਦੇ ਨੇ ਉਹ ਤਾਂ ਇਸ ਤਰ੍ਹਾਂ ਹੈ ਕਿ ਜਿਵੇਂ ਅੰਬਾਂ ਦੀ ਸੰਗਣੀ ਸ਼ਾਹ ਥੱਲੇ ਬੈਠੀਆਂ ਹੋਣ ਜਿਨ੍ਹਾਂ ਨੇ ਮਾਲਕ ਵਾਹਿਗੁਰੂ ਨੂੰ ਰਾਵੇ ਜਿਨ੍ਹਾਂ ਨੇ ਉਹਦੇ ਨਾਮ ਨੂੰ ਸਿਮਰੇ। ਹੁਣ ਪੁੱਛਿਆ ਮਹਾਰਾਜ ਇਹ ਕੁਚੱਜੀ ਤੇ ਦੋਸ਼ ਕਿਹੜੇ ਨੇ ਜਿਹੜੇ ਤੁਹਾਡੇ ਅੰਦਰ ਤੁਸੀਂ ਕਹਿੰਦੇ ਹੋ ਸਮਾਉਂਦੇ ਨੇ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੇ ਕਿਹਾ ਕਹਿਣ ਲੱਗੇ ਕਿ ਜੋ ਕੁਝ ਮਾਲਕ ਨੇ ਤੈਨੂੰ ਦਿੱਤਾ ਹੈ ਜੈ ਪੁੱਤਰ ਚਾਹੇ ਦੌਲਤ ਚਾਹੇ ਘਰ ਜਾਂ ਬਾਹਰ ਇਹਦਾ ਮਕਸਦ ਕੀ ਹੈ ਕਦੀ ਸੋਚ ਤਾਂ ਸਹੀ। ਸਾਹਿਬ ਗੁਰੂ ਨਾਨਕ ਦੇਵ ਕਹਿੰਦੇ ਨੇ ਜਿਵੇਂ ਇੱਕ ਪਤੀ ਇੱਕ ਮਾਲਕ ਆਪਣੇ ਘਰ ਦੇ ਅੰਦਰ ਇਸਤਰੀ ਲਈ ਸੋਨੇ ਦੇ ਗਹਿਣੇ ਬਣਾਉਂਦਾ ਹੈ ਚਾਂਦੀ ਦੇ ਗਹਿਣੇ ਲੈ ਕੇ ਆਉਂਦਾ ਹੈ ਪਰਿਵਾਰ ਦੇ ਲਈ ਘਰ ਸੋਹਣਾ ਬਣਾਉਂਦਾ ਹੈ ਇਹਦਾ ਮਕਸਦ ਇਹ ਵੇ ਕਿ ਉਹਨਾਂ ਦੀ ਦੁਨਿਆਵੀ ਕੋਈ ਵੀ ਥੁੜ ਅਧੂਰੀ ਨਾ ਰਹੇ ਹਰ ਥੁੜ ਨੂੰ ਪੂਰਾ ਕਰ ਦਿੱਤਾ ਹੈ। ਪਰ ਸਾਹਿਬ ਕਹਿੰਦੇ ਜੇਕਰ ਕੋਈ ਜੀਵ ਇਸਤਰੀ ਸੋਨਾ ਲੈ ਕੇ ਉਸ ਸੋਨਾ ਦੇਣ ਵਾਲੇ ਨੂੰ ਭੁੱਲ ਜਾਏ
ਜਿਸ ਨੇ ਘਰ ਬਣਾ ਕੇ ਦਿੱਤਾ ਉਸ ਮਾਲਕ ਨੂੰ ਭੁੱਲ ਜਾਏ। ਸਾਹਿਬ ਕਹਿੰਦੇ ਨੇ ਫਿਰ ਉਹਨੂੰ ਕੁਚਜਿਆ ਨੀ ਕਹਾਂਗੇ ਤੇ ਹੋਰ ਕੀ ਕਹਾਂਗੇ। ਹਜ਼ੂਰ ਨੇ ਅੰਮ੍ਰਿਤ ਬਚਨ ਕਹਿ ਕਹਿਣ ਲੱਗੇ, ਸੋਨਾ ਰੂਪਾ ਰੰਗੁਲਾ ਮੋਤੀ ਤੈ ਮਾਣਕ ਜੀਓ। ਵਿੱਚੋ ਵਿੱਚੋ ਅਰਜ਼ ਕਰ ਰਹੇ ਹੋ ਸ਼ਬਦ ਦਿਓ, ਕੁਚੱਜਾ ਪਣਕੀ ਹਰ ਸਾਜਨ ਪੁਰਖ ਵਿਸਾਰਕ। ਹਜ਼ੂਰ ਕਹਿਣ ਲੱਗੇ, ਸੋਨਾ ਰੂਪਾ ਸੋਨਾ ਚਾਂਦੀ ਤੇ ਕੀਮਤੀ ਮੋਤੀ ਤੂੰ ਦਿੱਤੇ। ਸੋਨਾ ਰੂਪਾ ਰੰਗੁਲਾ ਮੋਤੀ ਤੈ ਮਾਣਕ ਜੀਓ, ਸੇ ਵਸਤੂ ਸਹਿ ਦਿੱਤੀਆਂ। ਇਹ ਮੇਰੇ ਮਾਲਕ ਨੇ ਕੀਮਤੀ ਵਸਤੂਆਂ ਦਿੱਤੀਆਂ ਸੁਖ ਮਾਨਣ ਲਈ, ਪਰ ਮੇਰੇ ਅੰਦਰ ਕੁਚੱਜਾਪਣ ਇਹ ਕਿ ਦੇਣ ਵਾਲੇ ਨੂੰ ਮੈਂ ਭੁੱਲ ਗਈ ਤੇ ਕੇਵਲ ਇਹਨਾਂ ਵਸਤੂਆਂ ਵਿੱਚ ਆਪਣਾ ਚਿੱਤ ਲਾਹੇ। ਸੋਨਾ ਰੂਪਾ ਰੰਗੁਲਾ ਮੋਤੀ ਤੈ ਮਾਣਕ ਜੀਓ, ਸੇ ਵਸਤੂ ਸਹਿ ਦਿੱਤੀਆਂ। ਮੈਂ ਤਿੰਨ ਸਿਉਂ ਲਾਇਆ ਚਿੱਤ ਜੀਓ, ਮੰਦਰ ਮਿੱਟੀ ਸੰਧੜੇ ਮਿੱਟੀ ਦੇ ਬਣੇ ਹੋਏ ਘਰ ਜਿਨ੍ਹਾਂ ਵਿੱਚ ਪੱਥਰ ਵੀ ਲੱਗਾ ਹੋਵੇ। ਮੰਦਰ ਮਿੱਟੀ ਸੰਧੜੇ ਪੱਥਰ ਕੀਤੇ ਰਾਤ ਜੀਓ, ਹਉ ਇੰਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀਓ। ਹਰ ਸਾਜਨ ਪੁਰਖ ਵਿਸਾਰ ਕਹਿ ਤਿਸ ਕੰਤ ਨਾ ਬੈਠੀ ਪਾਸ ਜੀਓ। ਉਸ ਮਾਲਕ ਦੇ ਕੋਲ ਦੋ ਘੜੀਆਂ ਅੰਦਰ ਟਿਕਿਆ ਨਹੀਂ ਤੇ ਸਾਹਿਬ ਕਹਿੰਦੇ ਨੇ ਕੇਵਲ ਇਹਨਾਂ ਪਦਾਰਥਾਂ ਵਿੱਚ ਖਚਿਤ ਹੋ ਗਏ। ਪੁਰਾਤਨ ਸਿੱਖ ਜਦੋਂ ਗੁਰਮਤਿ ਦਾ ਪ੍ਰਚਾਰ ਕਰਨ ਜਾਣਾ, ਉਹਨਾਂ ਨੇ ਜਿੱਥੇ ਸ਼ਬਦ ਦੇ ਸਿਧਾਂਤ ਨੂੰ ਦ੍ਰਿੜ ਕਰਾਉਣਾ, ਉੱਥੇ ਯਤਨ ਕਰਨਾ ਵੀ ਜਿਸ ਇਲਾਕੇ ਵਿੱਚ ਗਏ ਆ ਉੱਥੋਂ ਦੀ ਸ਼ਬਦਾਵਲੀ, ਉੱਥੋਂ ਦੇ ਆਮ ਜੋ ਕਥਾ ਕਹਾਣੀਆਂ ਸਨ ਉਹਨੂੰ ਆਧਾਰ ਬਣਾ ਕੇ ਗੁਰਮਤਿ ਦੀ ਗੱਲ ਕਰਨੀ। ਜਿਵੇਂ ਸਾਹਿਬ ਧੰਨ ਗੁਰੂ ਤੇਗ ਬਹਾਦਰ ਜੀ ਦਾ ਆਪਾਂ ਬਚਨ ਪੜ੍ਹਨੇ, ਹਜ਼ੂਰ ਨੇ ਸਿਰਫ ਇੱਕ ਉਦਾਹਰਨ ਦਿੱਤੀ, ਕਹਿਣ ਲੱਗੇ ਕਹਾਣੀ ਵੱਲ ਨੀ ਤੋਰਿਆ। ਜਦੋਂ ਆਪਾਂ ਪੜ੍ਹਨੇ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਖੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਇੱਕ ਕਹਾਣੀ ਪੂਰਬ ਦੀ ਕਿ ਹਾਥੀ ਨੂੰ ਤੰਡਵੇ ਨੇ ਪਕੜਿਆ ਤੇ ਉਹਨੇ ਪਰਮੇਸ਼ਵਰ ਦੇ ਚਰਨਾਂ ਵਿੱਚ ਕੇਵਲ ਇੱਕ ਕਮਲ ਦਾ ਫੁੱਲ ਤੋੜ ਕੇ ਭੇਟ ਕੀਤਾ ਤੇ ਪਰਮੇਸ਼ਵਰ ਨੇ ਤੰਦਵੇ ਤੋਂ ਹਾਥੀ ਨੂੰ ਬਚਾ ਦਿੱਤਾ। ਧਿਆਨ ਦਿਆ ਜੇ, ਕੇਵਲ ਇਸ ਕਹਾਣੀ ਦੇ ਦੁਆਲੇ ਨਹੀਂ ਘੁੰਮਣਾ ਕਿ ਹਾਥੀ ਤੇ ਤੰਦਵੇ ਨੂੰ ਕਿਵੇਂ ਪਰਮੇਸ਼ਵਰ ਨੇ ਛਡਾਇਆ। ਗੱਲ ਸਿਰਫ ਇੰਨੀ ਹੈ, ਜੇ ਤੂੰ ਇਹ ਮੰਨਣ ਨੂੰ ਤਿਆਰ ਹੈ ਕਿ ਤੰਦਵੇ ਤੋਂ ਰੱਬ ਹਾਥੀ ਨੂੰ ਬਚਾ ਸਕਦਾ ਤੇ ਅੱਜ ਤੂੰ ਬੰਧਨਾ ਵਿੱਚ ਪਿਆ ਬਣਾ, ਕਦੀ ਤੂੰ ਅਰਦਾਸ ਕਰ ਕੀ ਮਾਲਕ ਤੈਨੂੰ ਨੀ ਬਚਾਏਗਾ। ਸਾਹਿਬ ਕਹਿਣ ਲੱਗੇ ਕਿ ਬਲ ਛੁਟਕਿਓ ਬੰਧਨ ਪਰੇ ਕਛੂ ਨਾ ਖੋਦ ਉਪਾਏ, ਕਹੋ ਨਾਨਕ ਅਬ ਓਟ ਹਰ ਗਜੂ ਹੋ ਸਹਾਇ। ਫਿਰ ਕਹਿਣ ਲੱਗੇ ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰਾ ਹਾਥ ਮੈਂ ਤੁਮੇ ਹੋਤ ਸਹਾਇ। ਤੇਰੇ ਹੱਥ ਅੰਦਰ ਸਭ ਕੁਝ। ਧਿਆਨ ਦਿਆ ਜੇ, ਲਖਨਊ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਦਾ ਇੱਕ ਪਿਆਰਾ ਸਿੱਖ ਹੋਇਆ। ਸਿਰਫ ਅਰਜ਼ ਕਰ ਰਿਹਾ ਕਿ ਸੱਜਣ ਨੂੰ ਭੁਲਾ ਕੇ, ਪ੍ਰਭੂ ਨੂੰ ਭੁਲਾ ਕੇ ਦੁਨੀਆਂ ਦੇ ਪਦਾਰਥਾਂ ਵਿੱਚ ਖਚ ਤੇ ਬਣਾ, ਕਿ ਉਸ ਮਾਲਕ ਨੂੰ ਭੁਲਾ ਕੇ ਤੇਰੇ ਅੰਦਰ ਨੂੰ ਧੀਰਜ ਆ ਜਾਏਗਾ। ਉਸ ਦਾ ਨਾਮ ਸੀ ਗੁਰੂ ਕੇ ਸਿੱਖ ਦਾ, ਭਾਈ ਗੁਰਦਾਸ ਨੇ ਦਿੱਤਾ ਭਾਈ ਝੂੜ। ਭਾਈ ਝੂੜ ਬੜਾ ਨਾਮ ਵਿੱਚ ਰੰਗਿਆ ਹੋਇਆ ਸਿੱਖ ਸੀ। ਇਹਨੇ ਗੁਰੂ ਕੀ ਬਾਣੀ ਦਾ ਪ੍ਰਚਾਰ ਕਰਨਾ ਤੇ ਨਾਲ ਉਹਦੇ ਕਵਿਤਾ ਦੀ ਰਚਨੀ, ਕਵਿਤਾ ਉਚਾਰ ਕੇ ਗੁਰਮਤਿ ਦਾ ਉਪਦੇਸ਼ ਦ੍ਰਿੜ ਕਰਾਉਣਾ। ਤੇ ਉਹਨਾਂ ਦੇ ਜੀਵਨ ਨੂੰ ਪੜ੍ਹਦਿਆਂ ਇੱਕ ਘਟਨਾ ਆਈ ਤੇ ਜਿਹੜੀ ਖਾਸ ਕਰਕੇ ਅੱਜ ਢੁਕਦੀ ਏ ਕਿ ਵੈਸਾਖ ਧੀਰਨ ਕਿਉਂ ਵਾਂਢੀਆ, ਜਿੰਨਾ ਪ੍ਰੇਮ ਵਿਛੋ ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਂ। ਸਹਿਬ ਭਾਈ ਝੂੜ ਕਹਿੰਦੇ ਨੇ ਸੰਗਤ ਵਿੱਚ ਬੈਠੇ ਉਪਦੇਸ਼ ਦੇਣ ਲੱਗੇ, ਕਹਿਣ ਲੱਗੇ ਧਰਮ ਨੂੰ ਕਮਾਉਣ ਵਾਲਾ ਕੋਈ ਬਾਦਸ਼ਾਹ ਹੈ ਸਿਰਫ ਸਮਝਣ ਵਾਸਤੇ ਵੀ। ਕਹਿੰਦੇ ਨੇ ਪਰਮੇਸ਼ਵਰ ਨੇ ਉਸ ਬਾਦਸ਼ਾਹ ਨੂੰ ਰਾਜ ਭਾਗ ਵੀ ਦਿੱਤਾ ਤੇ ਪ੍ਰਜਾ ਨੂੰ ਇਸ ਤਰ੍ਹਾਂ ਸੰਭਾਲਦਾ ਹੈ ਕਿ ਜਿਵੇਂ ਮਾਨੋ ਆਪਣੇ ਪੁੱਤਰ ਆਪਣੀ ਸੰਤਾਨ ਆਪਣੀ ਔਲਾਦ ਦੀ ਕੋਈ ਸੰਭਾਲ ਕਰਦਾ ਹੈ। ਕਹਿੰਦੇ ਨੇ ਪਰਮੇਸ਼ਵਰ ਦੀ ਖੇਡ ਧਰਮੀ ਵੀ ਕਹਿ, ਦੁਨੀਆਂ ਦੇ ਸੁੱਖ ਵੀ ਨਹੀਂ, ਰਾਣੀ ਵੀ ਧਰਮ ਤੇ ਭੈ ਵਿੱਚ ਰਹਿਣ ਵਾਲੀ ਏ, ਪਰ ਘਰ ਸੰਤਾਨ ਕੋਈ ਨਹੀਂ, ਨਾ ਪੁੱਤਰ ਨਾ ਧੀ, ਕਿਤਨਾ ਸੰਭਾਲਾਂਗੇ। ਉਹ ਲਿਖਦੇ ਨੇ ਇੱਕ ਦਿਨ ਰਾਣੀ ਨੇ ਰਾਜੇ ਦੇ ਚਰਨਾਂ ਵਿੱਚ ਸਿਰਫ ਇੱਕ ਬੇਨਤੀ ਕੀਤੀ, ਕਹਿਣ ਲੱਗੀ ਦੇਖ ਰਾਜਨ, ਮਾਲਕ ਨੇ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਨਹੀਂ ਦਿੱਤੀ? ਰਾਜ ਭਾਗ ਦਿੱਤਾ, ਪਦਾਰਥ ਦਿੱਤੇ ਨੇ, ਪ੍ਰਜਾ ਬੜੀ ਆਗਿਆਕਾਰ ਹੈ, ਪਰ ਇੱਕ ਅੰਦਰ ਨੂੰ ਧੂ ਪੈਂਦੀ ਏ ਕਿ ਜੇ ਮੇਰੇ ਮਾਲਕਾ ਕਿਤੇ ਤੂੰ ਸੰਤਾਨ ਪੁੱਤਰ ਧੀ ਦੇ ਦੇ
ਤੇ ਸਾਡਾ ਘਰ ਵਸ ਜਾਏ। ਰਾਜੇ ਨੇ ਸੁਣਿਆ ਪਰ ਖਾਮੋਸ਼ ਹੋ ਗਿਆ। ਕਹਿੰਦੇ ਨੇ ਅਚਨਚੇਤ ਉਸੇ ਰਾਣੀ ਨੇ ਦੁਬਾਰਾ ਫਿਰ ਗੱਲ ਸ਼ੁਰੂ ਕੀਤੀ, ਕਹਿਣ ਲੱਗੀ ਜੇ ਮੇਰੀ ਕੁੱਖ ਤੋਂ ਤੇਰੇ ਘਰ ਨੂੰ ਭਾਗ ਨਹੀਂ ਲੱਗਾ। ਆਪੇ ਗੱਲ ਸ਼ੁਰੂ ਕਰਕੇ, ਹੇ ਰਾਜਨ ਜੇ ਤੂੰ ਮੇਰੀ ਇੱਕ ਗੱਲ ਮੰਨ ਲਵੇਂ। ਮੈਂ ਅਰਜ਼ ਕੀਤੀ ਸਿਰਫ ਸਮਝਣ ਵਾਸਤੇ, ਕਹਾਣੀ ਜਾਂ ਗਾਥਾ ਹੁੰਦੀ ਹੈ, ਕੰਨ ਰਸ ਤੱਕ ਸੀਮਤ ਨਹੀਂ। ਕਹਿਣ ਲੱਗੀ ਜੇ ਤੂੰ ਆਪਣਾ ਵਿਆਹ ਦੂਸਰਾ ਕਰਾਈ, ਮਾਲਕ ਹੋ ਸਕਦਾ ਹੈ ਤੇਰੇ ਘਰ ਨੂੰ ਭਾਗ ਲਾ ਦੇ, ਉਸ ਦੇ ਘਰ ਵਿੱਚ ਹੋਈ ਸੰਤਾਨ ਨੂੰ ਤੱਕ ਕੇ ਮੇਰੇ ਹਿਰਦੇ ਨੂੰ ਠੰਡ ਪੈ ਜਾਏਗੀ। ਭਾਈ ਝੂੜ ਕਹਿੰਦੇ ਨੇ, ਪਹਿਲਾਂ ਰਾਜਾ ਮੰਨਿਆ ਨਹੀਂ, ਪਰ ਜਦੋਂ ਉਸ ਰਾਣੀ ਨੇ ਜ਼ੋਰ ਪਾਇਆ ਤੇ ਆਪਣੇ ਖੱਤੀ ਰਾਜੇ ਦੀ ਦੂਸਰੀ ਸ਼ਾਦੀ ਰਚੀ। ਕਹਿੰਦੇ ਨੇ ਦੇਖੋ ਪਰਮੇਸ਼ਵਰ ਦੀ ਖੇਡ, ਜਦੋਂ ਛੋਟੀ ਰਾਣੀ ਆਈ ਉਹਨੇ ਆਉਂਦਿਆਂ ਸਾਰ ਪਹਿਲਾਂ ਇੱਕ ਗੱਲ ਰਾਜੇ ਨੂੰ ਕਹੀ, ਕਹਿਣ ਲੱਗੀ ਮੈਂ ਤੇਰੇ ਮਹੱਲਾ ਵਿੱਚ ਅੱਜ ਤੋਂ ਬਾਅਦ ਰਹਿਣਾ, ਪਰ ਜੇ ਤੂੰ ਮੈਨੂੰ ਰੱਖਣਾ ਚਾਹੁੰਦਾ ਤੇ ਵੱਡੀ ਨੂੰ ਸ਼ਹਿਰ ਤੋਂ ਬਾਹਰ ਕੱਢਣਾ ਪਏਗਾ। ਅੱਜ ਤੋਂ ਬਾਅਦ ਮਹੱਲ ਤਾਂ ਕੀ, ਮੇਰੇ ਖੁੰਦਿਆਂ ਨੂੰ ਸ਼ਹਿਰ ਵਿੱਚ ਰਹਿਣ ਦਾ ਵੀ ਕੋਈ ਹੱਕ ਨਹੀਂ। ਸਿਰਫ ਅਰਜ਼ ਕਰਨੀ ਹੈ ਕਿ ਹਰ ਸਾਜਨ ਪੁਰਖ ਵਿਸਾਰ ਕਹਿ ਲੱਗੀ ਮਾਇਆ ਤੋਂ। ਕਹਿਣ ਲੱਗੀ ਕਿ ਉਸ ਨੂੰ ਸ਼ਹਿਰ ਤੋਂ ਬਾਹਰ ਝੁੱਗੀ ਵਿੱਚ ਰਹਿਣਾ ਪਏਗਾ। ਰਾਜੇ ਨੇ ਪਹਿਲਾਂ ਸੁਣਿਆ ਤੇ ਖੇਦ ਲੱਗਾ। ਉਹਨੇ ਬੱਦੀ ਨੂੰ ਜਦੋਂ ਇੰਨੀ ਗੱਲ ਕਹੀ ਉਹਨੇ ਅੱਖਾਂ ਭਰ ਕੇ ਕਿਹਾ, ਕਹਿਣ ਲੱਗੀ ਰਾਜਨ ਮੈਨੂੰ ਮਹੱਲ ਨਹੀਂ, ਮੈਨੂੰ ਸ਼ਹਿਰ ਨਹੀਂ, ਸ਼ਹਿਰ ਤੋਂ ਬਾਹਰ ਮੈਨੂੰ ਇੱਕ ਝੁੱਗੀ ਪਵਾ ਦੇ, ਪਰ ਇੱਕ ਕਿਰਪਾ ਕਰ ਦੇਈਂ, ਮੈਂ ਸ਼ਹਿਰ ਤੋਂ ਬਾਹਰ ਤੇਰੇ ਦਰਸ਼ਨਾਂ ਤੋਂ ਬਿਨਾਂ ਕੱਢ ਲਾਂਗੀ ਸਮਾਂ। ਤੇਰੇ ਘਰ ਦੀ ਖੁਸ਼ੀ ਚਾਹੀਦੀ ਏ, ਪਰ ਜਿਹੜੇ ਬਸਤਰ ਤੂੰ ਰੋਜ਼ ਉਤਾਰੇਗਾ ਨੌਕਰ ਰਾਹੀਂ ਉਹ ਬਸਤਰ ਮੇਰੇ ਕੋਲ ਪਹੁੰਚਾ ਦੇ, ਘੱਟੋ ਘੱਟ ਤੇਰੇ ਬਸਤਰ ਧੋਣ ਦੀ ਸੇਵਾ ਤੇ ਮੈਂ ਕਰ ਲਾਂ, ਮੈਨੂੰ ਸਿਰਫ ਬਸਤਰ ਧੋਣ ਦੀ ਸੇਵਾ ਦੇ ਦੇ, ਮੈਨੂੰ ਰਾਜ ਭਾਗ ਮਹੱਲ ਨਹੀਂ, ਤੇਰਾ ਘਰ ਸੁਖੀ ਵਸਣਾ ਚਾਹੀਦਾ। ਰਾਜਾ ਮੰਨ ਗਿਆ, ਉਹਨੇ ਸ਼ਹਿਰ ਤੋਂ ਬਾਹਰ ਇੱਕ ਝੁੱਗੀ ਪਵਾ ਦਿੱਤੀ, ਰਾਣੀ ਸੁਖ ਨਾਲ ਉਹਦੇ ਵਿੱਚ ਰਹਿਣ ਲੱਗੀ। ਕਹਿੰਦੇ ਨੇ ਰੋਜ਼ ਰਾਜੇ ਦੀ ਪੁਸ਼ਾਕ ਆਉਣੀ, ਉਹਨੂੰ ਆਪਣੇ ਹੱਥਾਂ ਦੇ ਨਾਲ ਧੋਣਾ, ਧੋਣ ਤੋਂ ਬਾਅਦ ਉਸ ਪੁਸ਼ਾਕ ਨੂੰ ਜਦੋਂ ਸੁੱਕਣੇ ਪਾਉਣਾ, ਓਨੀ ਦੇਰ ਤੱਕ ਰਾਜੇ ਦੀ ਪੁਸ਼ਾਕ ਕੋਲ ਖਲੋਤੀ ਰਹਿਣਾ ਜਿੰਨੀ ਦੇਰ ਤੱਕ ਉਹ ਪੁਸ਼ਾਕ ਸੁੱਕ ਨਾ ਜਾਏ। ਆਖਰ ਛੋਟੀ ਨੂੰ ਪਤਾ ਲੱਗਾ ਵੀ ਅਜੇ ਵੀ ਉਹਦੇ ਕੋਲ ਖੇੜਾ ਹੈ। ਅਰਜ਼ ਕਰ ਰਿਹਾ ਜਿਹਦੇ ਹਿਰਦੇ ਵਿੱਚ ਪ੍ਰੇਮ ਏ ਉਹ ਝੁੱਗੀ ਵਿੱਚ ਰਹਿ ਕੇ ਵੀ ਪ੍ਰਸੰਨ ਜੇ, ਤੇ ਜਿਹਦੇ ਹਿਰਦੇ ਵਿੱਚ ਸਾਈਂ ਦਾ ਨੇ ਨਹੀਂ ਉਹ ਮਹੱਲਾਂ ਵਿੱਚ ਰਹਿ ਕੇ ਵੀ ਦੁਖੀ ਜਾਂਦਾ। ਜਦੋਂ ਛੋਟੀ ਨੂੰ ਪਤਾ ਲੱਗਾ ਕਿ ਰਾਣੀ ਅਜੇ ਵੀ ਪ੍ਰਸੰਨ ਏ ਤੇ ਪੁੱਛਦੀ ਗੋਲੀ ਨੂੰ ਕਿ ਉਹਦੀ ਪ੍ਰਸੰਨਤਾ ਦਾ ਰਾਜ ਕੀ, ਮੈਂ ਉਹਦੇ ਤੋਂ ਮਹੱਲ ਵੀ ਖੋਲਿਆ, ਉਹਦੇ ਤੋਂ ਘਰ ਵੀ ਖੋਲਿਆ, ਪਤੀ ਦਾ ਪਿਆਰ ਉਹਦੇ ਦਰਸ਼ਨ ਵੀ ਨਹੀਂ ਕਰਨ ਦਿੰਦੀ, ਪਰ ਅਜੇ ਵੀ ਉਹ ਪ੍ਰਸੰਨ ਕਿਉਂ ਵੇ। ਤੇ ਗੋਲੀ ਨੇ ਇੱਕ ਗੱਲ ਕੀ ਉਹਦੀ ਸਮਝ ਨਹੀਂ ਸੀ, ਕਹਿਣ ਲੱਗੀ ਉਸ ਰਾਣੀ ਦੇ ਕੋਲ ਇੱਕ ਕੀਮਤੀ 9 ਲੱਖਾਂ ਹਾਰ ਹੈ, ਜਿੰਨੀ ਦੇਰ ਤੱਕ ਉਹਦੇ ਕੋਲ ਹਾਰ ਏ ਓਨੀ ਦੇਰ ਤੱਕ ਉਹ ਝੁੱਗੀ ਵਿੱਚ ਰਹਿ ਕੇ ਵੀ ਪ੍ਰਸੰਨ। ਪਰ ਇਸ ਗੋਲੀ ਨੂੰ ਕੀ ਪਤਾ ਸੀ ਕਿ ਗੱਲ 9 ਲੱਖੇ ਹਾਰ ਦੀ ਨਹੀਂ, ਗੱਲ ਤਾਂ ਅੰਦਰ ਸਾਈਂ ਦੀ ਪ੍ਰੀਤ ਏ, ਸਾਈਂ ਖੋਲਿਆ ਪਰ ਅੰਦਰ ਦੀ ਪ੍ਰੀਤ ਤਾਂ ਨਹੀਂ ਖੋ ਸਕੇਗੀ। ਤੇ ਉਸ ਛੋਟੀ ਨੇ ਗੋਲੀ ਰਾਹੀਂ ਸੁਨੇਹਾ ਭੇਜਿਆ ਕਿ ਕਿਸੇ ਵੀ ਕੀਮਤ ਤੇ ਮੈਨੂੰ ਇਹ 9 ਲੱਖਾਂ ਹਾਰ ਚਾਹੀਦਾ, ਜੇ ਇਹ ਹਾਰ ਮੈਨੂੰ ਮਿਲ ਜਾਏ ਜੋ ਕੀਮਤ ਮੰਗੇਗੀ ਤੈਨੂੰ ਮਿਲ ਜਾਏਗੀ। ਜਦੋਂ ਵੱਡੀ ਤੱਕ ਇਹ ਖਬਰ ਗਈ ਤੇ ਉਹਨੇ ਦੇਖਿਆ ਵੀ ਅੰਦਰ ਉਹਦਾ ਲਾਲਚ ਨਾਲ ਭਰਿਆ ਪਿਆ, ਉਹਨੇ ਇੱਕੋ ਗੱਲ ਕਹੀ, ਕਹਿਣ ਲੱਗੀ 9 ਲੱਖਾਂ ਹਾਰ ਮੈਂ ਦੇ ਦਿਆਂਗੀ, ਪਰ ਇਹਦੇ ਬਦਲੇ ਛੋਟੀ ਨੂੰ ਪੁੱਛ ਲਈ ਕਿ ਮੈਨੂੰ ਦਿਨ ਵਿੱਚ ਇੱਕ ਵਾਰੀ ਮੇਰੇ ਸਾਈਂ ਦੇ ਚਰਨਾਂ ਦੀ ਸੇਵਾ ਕਰਨ ਦਾ ਮੌਕਾ ਦੇ ਦੇ, ਇੱਕ ਵਾਰੀ ਦਰਸ਼ਨ ਕਰਨ ਦਾ ਮੌਕਾ ਦੇ ਦੇ, ਇੱਕ ਵਾਰੀ ਮੈਂ ਉਹਦੇ ਚਰਨ ਪਰਸ ਲਵਾਂ। ਛੋਟੀ ਨੇ 9 ਲੱਖਾਂ ਹਾਰ ਖਰੀਦ ਲਿਆ ਕੇਵਲ ਆਪਣੇ ਸਾਈਂ ਦੇ ਦਰਸ਼ਨ ਵੇਚ ਕੇ, ਉਹ ਵੀ ਦਿਨ ਵਿੱਚ ਇੱਕ ਵਾਰੀ। ਅੱਜ ਕਈ ਮਹੀਨਿਆਂ ਤੋਂ ਬਾਅਦ ਜਦੋਂ ਵੱਡੀ ਰਾਣੀ ਮਹੱਲ ਵਿੱਚ ਪ੍ਰਵੇਸ਼ ਕੀਤੀ ਤੇ ਸਾਈਂ ਦੇ ਚਰਨਾਂ ਵਿੱਚ ਝੁੱਕ ਕੇ ਮੱਥਾ ਟੇਕਿਆ ਤੇ ਅੱਖਾਂ ਵਿੱਚੋਂ ਨੀਰ ਦੀ ਝੜੀ ਲੱਗ ਗਈ, ਕਹਿਣ ਲੱਗੀ ਮਾਲਕਾ ਅੱਜ ਰੋਮ ਰੋਮ ਮੇਰਾ ਤੇਰੇ ਸ਼ੁਕਰ ਵੀ ਜੁੜ ਗਿਆ, ਤੇਰੇ ਦਰਸ਼ਨ ਪ੍ਰਾਪਤ ਹੋ ਗਏ। ਤੇ ਅੱਗੋਂ ਰਾਜਾ ਮੁਸਕਰਾ ਕੇ ਕਹਿੰਦਾ, ਮੇਰਾ ਸ਼ੁਕਰ ਨਹੀਂ,
ਸ਼ੁਕਰ ਤਾਂ ਉਹਦਾ ਕਰ ਛੋਟੀ ਦਾ ਜਿਨ੍ਹੇ ਤੈਨੂੰ ਦਰਸ਼ਨਾਂ ਦੀ ਇਜਾਜ਼ਤ ਦੇ ਦਿੱਤੀ। ਅੱਜ ਤੱਕ ਉਹ ਰਾਣੀ ਕਦੀ ਉੱਚਾ ਬੋਲੀ ਨਹੀਂ ਸੀ। ਕਹਿਣ ਲੱਗੀ, ਮਾਲਕਾ ਤੇਰਾ ਸ਼ੁਕਰ ਤਾਂ ਕਰਾਂਗੀ, ਜਿਨ੍ਹੇ ਕਿਰਪਾ ਕਰਕੇ ਦਰਸ਼ਨ ਦਿੱਤੇ ਉਹਦਾ ਅੱਜ ਤੋਂ ਬਾਅਦ ਸ਼ੁਕਰ ਨਹੀਂ। ਜਿਹੜੀ ਇੱਕ 9 ਲੱਖੇ ਹਾਰ ਦੀ ਖਾਤਰ ਆਪਣੇ ਪਤੀ ਦੇ ਦਰਸ਼ਨਾਂ ਨੂੰ ਵੇਚਦੀ ਪਈ ਹੈ, ਉਹਦੇ ਵਰਗੀ ਲਾਲਚੀ ਤੇ ਸਵਾਰਥੀ ਨਾਲ ਮੈਂ ਕਦੀ ਕਲਾਮ ਵੀ ਨਹੀਂ ਕਰਦੀ। ਕਹਿਣ ਲੱਗੀ, ਉਹਨੇ ਤਾਂ ਤੇਰੇ ਦਰਸ਼ਨ ਵੇਚੇ ਨੇ। ਜਦੋਂ ਰਾਜੇ ਨੂੰ ਪਤਾ ਲੱਗਾ ਕਿ ਕੇਵਲ ਉਹ ਪਦਾਰਥਾਂ ਤੱਕ ਸੀਮਤ ਹੈ, ਆਪਣੇ ਪਤੀ ਦੇ ਦਰਸ਼ਨ ਵੀ ਉਹ ਹਾਰ ਦੀ ਖਾਤਰ ਵੇਚ ਸਕਦੀ ਏ, ਤੇ ਉਹਨੇ ਇੱਕੋ ਗੱਲ ਕਹੀ। ਕਹਿਣ ਲੱਗੇ ਕਿ ਅੱਜ ਤੋਂ ਬਾਅਦ ਛੋਟੀ ਮਹਿਲ ਤੋਂ ਬਾਹਰ ਹੋਵੇਗੀ, ਉਹਨੂੰ ਉਹਦਾ ਹਾਰ ਮੁਬਾਰਕ ਤੇ ਤੈਨੂੰ ਤੇਰੇ ਪਤੀ ਦਾ ਪਿਆਰ ਮੁਬਾਰਕ। ਕਹਿਣ ਲੱਗੇ, ਜਦੋਂ ਉਹ ਛੋਟੀ ਮਹਿਲ ਵਿੱਚੋਂ ਨਿਕਲੀ ਤੇ 9 ਲੱਖੇ ਹਾਰ ਨੂੰ ਹੱਥ ਨਾਲ ਤੋੜਿਆ ਤੇ ਉਹਨਾਂ ਮੋਤੀਆਂ ਨੂੰ ਆਪਣੇ ਪੈਰਾਂ ਥੱਲੇ ਲਤਾੜਦੀ ਗਈ, ਤੇ ਉਹਨੇ ਫਿਰ ਇੱਕ ਗੱਲ ਕਹੀ ਜਿਹੜੀ ਭਾਈ ਚੂੜ ਨੇ ਕਹੀ। ਕਹਿਣ ਲੱਗੀ, ਸ਼ਾਲਾ ਹਾਰ ਟੁੱਟੇ ਅੱਧ ਵਿੱਚੋਂ ਤੇ ਤੇਰੇ ਥੀਵਣ ਲਾਲ ਅਜਾਈ। ਜਦੋਂ ਪਤੀ ਦੇ ਘਰੋਂ ਧੱਕਾ ਮਿਲਿਆ, ਉਸ ਹਾਰ ਨੂੰ ਉਹਨਾਂ ਮੋਤੀਆਂ ਨੂੰ ਤੋੜ ਕੇ ਜ਼ਮੀਨ ਤੇ ਸੱਟਿਆ ਤੇ ਪੈਰਾਂ ਨਾਲ ਮਸਲ ਦੀ ਜਾਏ। ਕਹਿਣ ਲੱਗੀ, ਸ਼ਾਲਾ ਹਾਰ ਟੁੱਟੇ ਅੱਧ ਵਿੱਚੋਂ ਤੇ ਤੇਰੇ ਥੀਵਣ ਲਾਲ ਅਜਾਈ। ਜੇ ਜਾਣਾ ਹਾਰੀ ਨੂੰ ਹਾਰ ਹਰਿੰਦਾ ਤਾਂ ਹਾਰੇ ਹੱਥ ਨਾ ਲਾਈ, ਇੱਕ ਦੁਹਾਗਬਿਆਂ ਮਸਲ ਜਗਦੀ ਹੋ ਕਿਸ ਨੂੰ ਆਖ ਸੁਣਾਈ। ਚੂੜਾ ਮਨ ਵਧੇਦੀਆਂ ਮਾਰੀ, ਮੈਂ ਲੁੱਟੀਆਂ ਬੇਪਰਵਾਹੀ। ਕਹਿਣ ਲੱਗੀ, ਇੱਕ ਹਾਰ ਦੀ ਖਾਤਰ ਪਤੀ ਗਵਾ ਦਿੱਤਾ, ਹੁਣ ਗੱਲ ਕਹਾਣੀ ਦੀ ਨਹੀਂ। ਭਾਈ ਚੂੜ ਕਹਿਣ ਲੱਗੇ, ਗੁਰੂ ਕੇ ਪਿਆਰਿਓ, ਇੱਕ ਉਹ ਨੇ ਜਿਹੜੇ ਕੁੱਲੀ ਵਿੱਚ ਰਹਿ ਕੇ ਵੀ ਸਿਮਰਨ ਵਿੱਚ ਭਿੱਜੇ ਨੇ ਤੇ ਅੰਦਰੋਂ ਸਾਈਂ ਦਾ ਪਿਆਰ ਨਹੀਂ ਜਾਣ ਦਿੰਦੇ, ਉਹ ਕੁੱਲੀ ਵਾਲੇ ਵੀ ਸਵੀਕਾਰ ਨੇ ਤੇ ਦੂਜੇ ਮਹੱਲਾ ਵਿੱਚ ਰਹਿ ਕੇ ਪਦਾਰਥ ਨੂੰ ਤਾਂ ਪਹਿਲ ਦਿੰਦੇ ਨੇ, ਕਦੀ ਆਪਣੇ ਮਾਲਕ ਨੂੰ ਨਹੀਂ। ਤਾਂ ਹੀ ਮੇਰੇ ਗੁਰੂ ਨਾਨਕ ਸਾਹਿਬ ਨੇ ਜਦੋਂ ਪਹਿਲਾ ਸ਼ਬਦ ਅੰਕਿਤ ਕੀਤਾ ਸ੍ਰੀ ਰਾਗ ਦਾ, ਕਹਿਣ ਲੱਗੇ, ਮੇਰੇ ਸਵਾਮੀ ਤੂੰ ਮੋਤੀ ਦੇ ਘਰ ਦੇ ਦੇਈ, ਤੂੰ ਕਿਰਪਾ ਕਰਕੇ ਧਰਤੀ ਹੀਰਿਆਂ ਨਾਲ ਜੜੀ ਹੋਈ ਦੇ ਦੇਈ, ਤੁਸੀਂ ਮਿਹਰ ਕਰਿਓ ਕਿ ਮੈਨੂੰ ਘਰ ਦੇ ਅੰਦਰ ਚੰਦਨ ਦਾ ਲੇਪਣ ਹੋਇਆ ਹੋਵੇ, ਪਰ ਮੈਂ ਇੰਨਾ ਕੁਝ ਤਾਂ ਲੈਣਾ ਜੇ ਤੇਰੀ ਯਾਦ ਤੇਰਾ ਪ੍ਰੇਮ ਹਿਰਦੇ ਵਿੱਚ, ਜੇ ਤੇਰਾ ਪ੍ਰੇਮ ਨਹੀਂ ਤੇ ਮੈਂ ਇਹਨਾਂ ਵਸਤੂਆਂ ਨੂੰ ਕਰਾਂਗਾ ਕੀ। ਸਾਹਿਬ ਦੇ ਅੰਮ੍ਰਿਤ ਬਚਨ ਨੇ ਕਿ ਮੋਤੀ ਤਾਂ ਮੰਦਰ ਉਸ ਰਹਿ ਰਤਨੀ ਤਾਂ ਖੂਹੇ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ, ਪਰ ਦੇਖੀ ਕਿਤੇ ਸੱਜਣ ਨੂੰ ਨਾ ਭੁਲਾ ਦੇਈ। ਲੀਪ ਆਵੇ ਚਾਓ ਮਤ ਦੇਖ ਭੁਲਾ ਵਿਸਰੈ, ਤੇਰਾ ਚੇਤਨਾ ਆਵੇ ਨਾ। ਕਹਿਣ ਲੱਗੇ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਨਾਲ ਜੜਾਓ ਮੋਹਣੀ ਮੁਖ ਮਣੀ ਸੋਹੈ, ਕਰਾ ਰੰਗ ਪਛਾਓ ਕਿਰਪਾ ਕਰੀ ਮੇਰੇ ਮਾਲਕਾ, ਮਤ ਦੇਖ ਭੁਲਾ ਵਿਸਰੈ, ਤੇਰਾ ਚੇਤਨਾ ਆਵੇ ਨਾ। ਕਿਤੇ ਮੇਰੇ ਸਵਾਮੀ ਤੇਰੀ ਯਾਦ ਹਿਰਦੇ ਵਿੱਚੋਂ ਭੁੱਲ ਨਾ ਜਾਏ। ਅੱਜ ਗੁਰੂ ਅਰਜਨ ਸਾਹਿਬ ਨੇ ਆਰੰਭ ਵਿੱਚ ਬਖਸ਼ਿਸ਼ ਕੀਤੀ। ਕਹਿਣ ਲੱਗੇ, ਵੈਸਾਖ ਧੀਰਨ ਕਿਉਂ ਵਾਂਢੀਆਂ, ਉਹਨਾਂ ਜੀਵ ਇਸਤਰੀਆਂ ਨੂੰ ਉਹਨਾਂ ਮਨੁੱਖਾਂ ਨੂੰ ਵੈਸਾਖ ਦੇ ਮਹੀਨੇ ਅੰਦਰ ਧੀਰਜ ਨਹੀਂ, ਜਿੰਨਾ ਪ੍ਰੇਮ ਵਿਸ਼ੋ। ਧਿਆਨ ਦਿਆ ਜੇ ਇੱਥੇ ਪ੍ਰੇਮ ਦਾ ਅਰਥ ਬੈਰਾਗੀਆਂ ਵਾਲਾ ਨਹੀਂ ਹੋਵੇਗਾ, ਪ੍ਰੇਮ ਵਿਸ਼ੋ ਦਰ ਤੇ ਜਿਹਦੇ ਅੰਦਰ ਬੈਰਾਗ ਦੀ ਪ੍ਰੇਮ ਦੀ ਹੋਂਦ ਹੀ ਨਹੀਂ। ਤੇ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਉਹਦੇ ਅੰਦਰ ਨੂੰ ਧੀਰਜ ਕਿਵੇਂ। ਆ ਬਾਬਾ ਫਰੀਦ ਸਾਹਿਬ ਨੇ ਤਾਂ ਹੀ ਇੱਕ ਬਚਨ ਕਿਹਾ ਸੀ, ਕਹਿਣ ਲੱਗੇ, ਹੇ ਵਾਹਿਗੁਰੂ ਹੇ ਖੁਦਾ, ਜਵਾਨੀ ਨੂੰ ਹਰ ਕੋਈ ਲੋਚਦਾ ਹੈ, ਜੋਬਨ ਜਿਹੜਾ ਇਹ ਮਨੁੱਖਾ ਜਨਮ ਦਾ ਇਉਂ ਕਹਿ ਲਓ ਵਿਸ਼ਰ ਹੈ। ਕਹਿੰਦੇ ਨੇ ਜੇ ਕਿਸੇ ਦੀ ਜਵਾਨੀ ਵਿੱਚ ਮੌਤ ਹੋ ਜਾਏ ਤੇ ਲੋਕ ਇਹ ਤਾਂ ਕਹਿਣਗੇ ਕਿ ਮੌਤ ਆਉਣੀ ਰੱਬ ਦਾ ਇੱਕ ਅਟਲ ਨੇਮ ਹੈ, ਪਰ ਅਜੇ ਦੇ ਜਾਣ ਦਾ ਸਮਾਂ ਨਹੀਂ ਸੀ। ਜਵਾਨੀ ਨੂੰ ਇੰਨੀ ਉਹ ਪਹਿਲ ਦਿੰਦੇ ਨੇ। ਬਾਬਾ ਫਰੀਦ ਕਹਿੰਦੇ ਨੇ, ਕਿਰਪਾ ਕਰੀ ਮੈਨੂੰ ਜੋਬਨ ਤੂੰ ਦਿੱਤਾ ਹੈ, ਜੇ ਜਵਾਨੀ ਦੇ ਅੰਦਰ ਤੇਰਾ ਪ੍ਰੇਮ ਤੇਰੀ ਪ੍ਰੀਤ ਮੇਰੇ ਹਿਰਦੇ ਵਿੱਚ ਨਹੀਂ ਤੇ ਮੈਂ ਉਸ ਜਵਾਨੀ ਨੂੰ ਫੂਕਣਾ। ਤੇਰੇ ਪ੍ਰੇਮ ਤੋਂ ਬਿਨਾਂ ਤਾਂ ਜਵਾਨੀ ਐਸੀ ਏ ਜਿਹੜਾ ਰੁੱਖ ਫੁੱਲ ਲੱਗਣ ਤੋਂ ਪਹਿਲੇ ਸੁੱਕ ਜਾਏ। ਸਾਹਿਬ ਨੇ ਉੱਤੇ ਸ਼ਬਦ ਵਰਤੇ, ਜਿੰਨਾ ਪ੍ਰੇਮ ਵਿਸ਼ੋ। ਹਜ਼ੂਰ ਕਹਿਣ ਲੱਗੇ, ਜੋਬਨ ਜਾਂਦੇ ਨਾ ਡਰਾਂ, ਜੇ ਸ਼ਹਿ ਪ੍ਰੀਤ ਨਾ ਜਾਏ ਕਿ ਮੇਰੇ ਹਿਰਦੇ ਵਿੱਚ ਤੇਰੀ ਪ੍ਰੀਤ ਬਣੀ ਰਹੇ। ਜੋਬਨ ਜਾਂਦੇ ਨਾ ਡਰਾਂ,
ਜੇ ਸਹਿ ਪ੍ਰੀਤ ਨਾ ਜਾਏ ਫਰੀਦਾ ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ ਕਿਤਨੀਆਂ ਜਵਾਨੀਆਂ ਤੇਰੇ ਪ੍ਰੇਮ ਤੋਂ ਬਿਨਾਂ ਸੁੱਕ ਗਈਆਂ ਉਹਨਾਂ ਨੇ ਦੂਸਰਾ ਬਚਨ ਜਿਹੜਾ ਕੀਤਾ ਨਾ ਅਕਸਰ ਅਸੀਂ ਪੜ੍ਹਨੀ ਜਦੋਂ ਬਿਰਹਾ ਦੀ ਗੱਲ ਚੱਲੇ ਤੇ ਬਾਬੇ ਫਰੀਦ ਦੇ ਸ਼ਲੋਕ ਨੂੰ ਹਰ ਕੋਈ ਸੱਜਣ ਸੁਣਾਉਂਦਾ ਕਿ ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰੋ ਨਾ ਉਪਜੈ ਸੋ ਤਨ ਜਾਣ ਮਸ਼ਾਨ ਹੁਣ ਮਸ਼ਾਨ ਦਾ ਅਰਥ ਜਿੱਥੇ ਮੁਰਦੇ ਫੂਕੇ ਜਾਂਦੇ ਨੇ ਚੇਤੇ ਰੱਖਿਓ ਦੋ ਸ਼ਬਦ ਵਰਤੇ ਨੇ ਬਿਰਹਾ ਨੂੰ ਸੁਲਤਾਨ ਕਿਹਾ ਤੇ ਜਿਹਦੇ ਅੰਦਰ ਪ੍ਰੇਮ ਵਿਛੋਵੇ ਉਹਨੂੰ ਮਸ਼ਾਨ ਕਿਹਾ ਕਦੀ ਤੱਕਣਾ ਕਿ ਬਿਰਹਾ ਸੁਲਤਾਨ ਹੈ ਤੇ ਜਿਹਦੇ ਅੰਦਰ ਪਿਆਰ ਨਹੀਂ ਪ੍ਰੇਮ ਨਹੀਂ ਉਹ ਸ਼ਮਸ਼ਾਨ ਹੈ ਇਹਦਾ ਕਾਰਨ ਕੀ ਸੁਲਤਾਨ ਅੱਗੇ ਤਾਂ ਲੋਕ ਝੁਕਦੇ ਨੇ ਪਰ ਸ਼ਮਸ਼ਾਨ ਤੋਂ ਲੋਕ ਨਫ਼ਰਤ ਕਰਕੇ ਕੂਹਾਂ ਦੂਰ ਚਲੇ ਜਾਂਦੇ ਕਹਿੰਦੇ ਨੇ ਖੇ ਮੇਰੇ ਮਾਲਕ ਉੱਥੇ ਕੇਵਲ ਮੁਰਦੇ ਸਾੜੇ ਜਾਂਦੇ ਨੇ ਤੇ ਸੁਲਤਾਨ ਹੋਵੇ ਜਿਹਦੇ ਘਰ ਦੇ ਅੰਦਰ ਗਰੀਬਾਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ ਬਿਰਹਾ ਸੁਲਤਾਨ ਦੀ ਤਰ੍ਹਾਂ ਜਿਹਦੇ ਅੰਦਰ ਬਿਰਹਾ ਪੈਦਾ ਹੋ ਜਾਏ ਉਹ ਸਤਿਕਾਰ ਹੀ ਹੋ ਗਏ ਤੇ ਜਿਹਦੇ ਅੰਦਰ ਸਾਈਂ ਦਾ ਪ੍ਰੇਮ ਨਹੀਂ ਬਾਬਾ ਫਰੀਦ ਕਹਿੰਦੇ ਨੇ ਉਸ ਵਿੱਚ ਤੇ ਕਬਰਸਥਾਨ ਵਿੱਚ ਫਰਕ ਕੀ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰੋ ਨਾ ਉਪਜੈ ਸੋ ਤਨ ਜਾਨ ਮਿਸ਼ਾਨ ਇਹ ਮੇਰੇ ਸਾਹਿਬ ਧੰਨ ਗੁਰੂ ਅਰਜੁਨ ਸਾਹਿਬ ਕਹਿੰਦੇ ਨੇ ਵੈਸਾਖ ਧੀਰਨ ਕਿਉਂ ਵਾਂਡੀਆਂ ਵੈਸਾਖ ਦੇ ਮਹੀਨੇ ਵਿੱਚ ਉਹਨਾਂ ਜੀਵ ਇਸਤਰੀਆਂ ਨੂੰ ਧੀਰਜ ਨਹੀਂ ਜਿਹੜੀਆਂ ਸਾਈਂ ਦੇ ਚਰਨਾਂ ਤੋਂ ਵਾਂਝੀਆਂ ਨੇ ਜਿਨ੍ਹਾਂ ਪ੍ਰੇਮ ਵਿਛੋੜ ਜਿਨ੍ਹਾਂ ਦੇ ਅੰਦਰ ਪਿਆਰੇ ਦਾ ਵਿਛੋੜਾ ਹੈ ਅੰਦਰ ਪ੍ਰੇਮ ਨਹੀਂ ਹਜ਼ੂਰ ਕਹਿ ਲੱਗੇ ਹਰ ਸਾਜਨ ਪੁਰਖ ਵਿਸਾਰ ਕਹਿ ਧਿਆਨ ਦਿਆ ਜੇ ਹਰੀ ਸੱਜਣ ਨੂੰ ਵਿਸਾਰ ਕਹਿ ਭੁਲਾ ਕੇ ਲੱਗੀ ਮਾਇਆ ਤੋਂ ਉਹਨਾਂ ਦੇ ਅੰਦਰ ਜੇ ਖਿੱਚ ਹੈ ਤੇ ਕੇਵਲ ਮਾਇਆ ਦੇ ਧੰਦੇ ਦੀਏ ਉਹਨਾਂ ਨੂੰ ਸੱਜਣ ਮਾਲਕ ਦੀ ਚੇਤੇ ਆਉਂਦਾ ਨਹੀਂ ਪਰ ਸਾਹਿਬ ਕਹਿੰਦੇ ਸ਼ਾਇਦ ਇਹਨਾਂ ਨੂੰ ਪਤਾ ਨਹੀਂ ਹਰ ਸੱਜਣ ਸੱਜਣ ਦੁਨੀਆਂ ਵਿੱਚ ਬੜੇ ਜੇ ਧਿਆਨ ਦਿਆ ਜੇ ਹਰੀ ਸੱਜਣ ਇੱਕ ਹੋਵੇ ਜਿਹਦੇ ਵਿੱਚ ਤੇ ਦੁਨੀਆਂ ਦੇ ਸੱਜਣਾਂ ਵਿੱਚ ਅੰਤਰ ਹੈ ਜਿਨ੍ਹਾਂ ਨੂੰ ਆਪਾਂ ਸੱਜਣ ਕਹਿੰਦੇ ਹਾਂ ਧੰਨ ਗੁਰੂ ਨਾਨਕ ਸਾਹਿਬ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਸੀ ਕਹਿਣ ਲੱਗੇ ਜਿਹੜੇ ਦੁਨੀਆਂ ਦੇ ਸੱਜਣ ਇਹਨਾਂ ਵਿੱਚ ਤੇ ਹਰੀ ਸੱਜਣ ਵਿੱਚ ਅੰਤਰ ਹੈ ਪੁੱਛਿਆ ਮਾਲਕ ਕੀ ਕਹਿਣ ਲੱਗੇ ਦੁਨੀਆਂ ਦੇ ਸੱਜਣ ਜ਼ਬਾਨ ਨਾਲ ਆਪਣੇ ਲੱਗਦੇ ਨੇ ਪਰ ਜਦੋਂ ਕਿਤੇ ਸਮਾਂ ਪਰਖਣ ਦਾ ਆਵੇ ਤੇ ਇੰਜ ਲੱਗਦਾ ਮਣਾ ਐਵੇਂ ਤੂੰ ਧੋਖਾ ਹੀ ਖਾ ਗਿਆ ਸਾਹਿਬ ਨੇ ਦੋ ਉਦਾਹਰਨਾਂ ਦਿੱਤੀਆਂ ਕਹਿੰਦੇ ਨੇ ਕਿ ਕਾਂਸੀ ਦਾ ਬਰਤਨ ਕਹਿਣ ਦਾ ਭਾਂਡਾ ਕਦੀ ਦੇਖਿਓ ਚਮਕਦਾ ਬੜਾ ਕਾਂਸੀ ਦੇ ਬਰਤਨ ਆਪਾਂ ਪਿੰਡਾਂ ਥਾਵਾਂ ਤੇ ਵਰਤਦੇ ਹਾਂ ਧੁੱਪ ਹੋਵੇ ਤੇ ਉਸ ਭਾਂਡੇ ਦੀ ਚਮਕ ਬੜੀ ਏ ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਦੀ ਉਸ ਭਾਂਡੇ ਨੂੰ ਨੇੜੇ ਹੋ ਕੇ ਤੱਕੀ ਉਸ ਭਾਂਡੇ ਵਿੱਚ ਆਪਣੀਆਂ ਹੱਥ ਆਪਣੀਆਂ ਉਂਗਲਾਂ ਫੇਰ ਕੇ ਕਸਾ ਕੇ ਦੇਖੀ ਕਿ ਉਸ ਭਾਂਡੇ ਦੇ ਕੰਡਿਆਂ ਵਿੱਚੋਂ ਤੇਰੇ ਹੱਥਾਂ ਦੀਆਂ ਉਂਗਲਾਂ ਨੂੰ ਕਾਲਕ ਲੱਗ ਜਾਏਗੀ ਸਿਰਫ ਇੱਕ ਉਦਾਹਰਨ ਨੇ ਕਹਿਣ ਲੱਗੇ ਕਿ ਭਾਂਡਾ ਕਹਿਣ ਦਾ ਦੂਰੋਂ ਚਮਕਦਾ ਜ਼ਰੂਰ ਏ ਪਰ ਜਿੱਦਣ ਹੱਥ ਨਾਲ ਵਰਤ ਕੇ ਤੱਕੇਗਾ ਹੱਥਾਂ ਨੂੰ ਕਾਲਿਆਂ ਕਰੇਗਾ ਜਿਨ੍ਹਾਂ ਨੂੰ ਤੂੰ ਸੱਜਣ ਕਹਿੰਦਾ ਮਣਾ ਚਮਕਦੇ ਜ਼ਰੂਰ ਨੇ ਦੂਰੋਂ ਕਿ ਅਸੀਂ ਤੇਰੇ ਹਾਂ ਪਰ ਜਿੱਦਣ ਕਿਤੇ ਮੌਕਾ ਬਣ ਗਿਆ ਤੇ ਅੰਦਰ ਮਨ ਦੇ ਕੇਵਲ ਤੇਰੇ ਲਈ ਕਾਲਕ ਹੋਵੇਗੀ ਤੇਰੇ ਲਈ ਪਿਆਰ ਨਹੀਂ ਸਾਹਿਬ ਨੇ ਬਚਨ ਕੀਤੇ ਕਹਿਣ ਲੱਗੇ ਉੱਜਲ ਕਿਹਾ ਚਿਲਕਣਾ ਹਰ ਸਾਜਨ ਪੁਰਖ ਵਿਸਾਰ ਕਹਿ ਕਿਉਂ ਜਿਹਾ ਸੱਜਣੇ ਅੱਗੇ ਅਰਜ਼ ਕਰਨ ਕਹਿਣ ਲੱਗੇ ਉੱਜਲ ਕਿਹਾ ਚਿਲਕਣਾ ਘੁੱਟ ਮਕਾਲੜੀ ਬਸ ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ ਜੇ ਸੈਂਕੜੇ ਵਾਰੀ ਧੋਵਾਂ ਤੇ ਉਹਦੀ ਕਾਲਕ ਨਹੀਂ ਜਾਂਦੀ ਸਾਹਿਬ ਨੇ ਨਾਲ ਬਚਨ ਕੀਤਾ ਕਹਿਣ ਲੱਗੇ ਸਿਮਲ ਰੁੱਖ ਸਰੀਰ ਮੈਂ ਦੇਖ ਭੁਲਨ ਹੁਣ ਸਿਮਲ ਦਾ ਰੁੱਖ ਕਿੰਨਾ ਕੁ ਸੋਹਣਾ ਉੱਚਾ ਲੱਗਦਾ ਕਹਿੰਦੇ ਨੇ ਪੰਛੀ ਮਤ ਆਸ ਕਰਕੇ ਆਵੀ ਕਿ ਇਹ ਉੱਚਾ ਰੁੱਖ ਹੁੰਦਿਆਂ ਮੈਨੂੰ ਕਿਸੇ ਖੁਰਾਕ ਦੀ ਜ਼ਰੂਰਤ ਨਹੀਂ ਕਹਿਣ ਲੱਗੇ ਰੁੱਖ ਉੱਚਾ ਫਲ ਬੜੇ ਸੋਹਣੇ ਲੱਗਦੇ ਨੇ ਪਰ ਜਿੱਦਣ ਆਪਣੇ ਪੇਟ ਦੀ ਭੁੱਖ ਦੂਰ ਕਰੇਗਾ ਸੱਜਣਾ ਉਦਣ ਕੇਵਲ ਪੋਕਾ ਰੂਹ ਨਿਕਲੇਗਾ ਉਹਦੇ ਵਿੱਚੋਂ ਰਸ ਨਹੀਂ ਨਿਕਲਣਾ ਜਿਹੜਾ ਤੇਰੀ ਤ੍ਰਿਪਤੀ ਕਰ ਸਕੇ ਜਿਨ੍ਹਾਂ ਨੂੰ ਤੂੰ ਸੱਜਣ ਕਹਿੰਦਾ ਇਹ ਸਿੰਬਲ ਦੇ ਰੁੱਖ ਦੀ ਤਰ੍ਹਾਂ ਆਪਣੇ ਲੱਗਦੇ ਨੇ
ਤੇ ਉਹਨਾਂ ਦੀ ਦੌਲਤ ਉਹਨਾਂ ਦੇ ਘਰ ਤੇ ਝੂਠਾ ਮਾਣ ਨਾ ਕਰੀ। ਜਿੱਦਣ ਤੈਨੂੰ ਲੋੜ ਪੈ ਗਈ ਤੇਰੇ ਪੱਲੇ ਉਹਨਾਂ ਨੇ ਕੁਝ ਵੀ ਨਹੀਂ ਪਾਉਣਾ। ਫਿਰ ਉਹ ਸੱਜਣ ਨੂੰ ਕਿਉਂ ਪਲਾਣੇ ਜਿੰਨੇ ਸੱਜਣ ਤੇਰੇ ਨਾਲ ਤੁਰਨੇ। ਸਾਹਿਬ ਕਹਿਣ ਲੱਗੇ, ਸਿਮਲ ਰੁਕ ਸਰੀਰ ਮੈਂ ਮੈਜਨ ਦੇਖ ਭੁਲਾਨ, ਛੇ ਪਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ। ਤੇ ਮਹਾਰਾਜ ਫਿਰ ਹਰੀ ਸੱਜਣ ਕਿਹੜਾ? ਤੇ ਧੰਨ ਗੁਰੂ ਗ੍ਰੰਥ ਸਾਹਿਬ ਕਹਿਣ ਲੱਗੇ, ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚਲਨ। ਸੱਜਣ ਤਾਂ ਹੋਵੇ ਜਿਹੜਾ ਇਸ ਸਰੀਰ ਦੇ ਤਿਆਗਣ ਤੋਂ ਬਾਅਦ ਵੀ ਨਾਲ ਤੁਰੇ। ਤੇ ਪਿਆਰਿਓ, ਉਹ ਸੱਜਣ ਕੇਵਲ ਗੁਰੂ ਪਰਮੇਸ਼ਵਰ ਜੇ ਦੁਹਾਈ ਰੱਬ ਦੀ, ਉਸ ਤੋਂ ਬਿਨਾਂ, ਨਾਮ ਤੋਂ ਬਿਨਾਂ ਕੋਈ ਸੱਜਣ ਨੀ ਜਿਹੜਾ ਇੰਨਾ ਦਾਵਾ ਕਰਕੇ ਕਹਿ ਵੀ ਜਿੱਥੇ ਤੇਰਾ ਲੇਖਾ ਪੁੱਛਿਆ ਜਾਂਦਾ ਉੱਥੇ ਮੈਂ ਜਾਂ। ਇਹ ਸੱਜਣ ਕਿਵੇਂ ਤੁਰਨਗੇ? ਹਜ਼ੂਰ ਕਹਿਣ ਲੱਗੇ, ਸੱਜਣ ਸਹੀ ਨਾਲ ਮੈਂ ਚੜ੍ਹਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਇਸ ਕਰਕੇ ਸੱਜਣਾ, ਤੂੰ ਉਸ ਹਰੀ ਸੱਜਣ ਨੂੰ ਵਿਸਾਰ ਦਿੱਤਾ। ਸਾਜਨ ਪੁਰਖ ਵਿਸਾਰ ਕੇ, ਪੁਰਖ ਦਾ ਅਰਥ ਇੱਥੇ ਆਪਾਂ ਕਰਾਂਗੇ ਹਰ ਸਾਜਨ ਪੁਰਖ, ਪੁਰਖ ਦਾ ਅਰਥ ਸਰਬ ਵਿਆਪਕ, ਜਿਹੜਾ ਹਰ ਥਾਂ ਤੇ ਰਮੇ। ਵਿਸਾਰ ਕੇ ਉਹਨੂੰ ਭੁਲਾ ਕੇ ਲੱਗੀ ਮਾਇਆ ਧੋ, ਉਹਨੂੰ ਭੁਲਾ ਕੇ ਮਾਇਆ ਦੀ ਧੋ ਵਿੱਚ, ਮਾਇਆ ਵਿੱਚ ਖਚ ਧੋਏ। ਤੇ ਸਾਹਿਬ ਕਹਿਣ ਲੱਗੇ, ਪੁੱਤਰ ਕਲੱਤਰ ਨਾ ਸੰਗ ਧਨਾ। ਪੁੱਤਰ ਦਾ ਅਰਥ ਇਸਤਰੀ, ਵਾਹਿਗੁਰੂ ਪੁੱਤਰ ਦਾ ਅਰਥ ਆਪਾਂ ਸ਼ੁੱਧ ਕਰਨੇ ਆ। ਕਲੁੱਤ ਕਲੱਤਰ ਦਾ ਅਰਥ ਇਸਤਰੀ, ਪੁੱਤਰ ਕਲੱਤਰ ਨਾ ਸੰਗ ਧਨਾ, ਤੇ ਨਾ ਜਿਹੜੀ ਦੌਲਤ ਤੂੰ ਇਕੱਠੀ ਕੀਤੀ ਹੈ ਕੋਈ ਤੇਰੇ ਨਾਲ ਨਹੀਂ। ਹਰ ਅਵਨਾਸ਼ੀ ਉਹ ਜਿਸ ਹਰੀ ਸੱਜਣ ਦੇ ਪ੍ਰੇਮ ਤੋਂ ਤੇਰਾ ਕਿਰਦਾ ਸੁਣਿਆ, ਜਿਸ ਹਰੀ ਸੱਜਣ ਨੂੰ ਤੂੰ ਵਿਸਾਰਿਆ, ਉਹਦੇ ਤੋਂ ਬਿਨਾਂ ਨਾ ਪੁੱਤਰ ਨਾ ਇਸਤਰੀ ਨਾ ਦੌਲਤ ਕੋਈ ਵੀ ਤੇਰੇ ਨਾਲ ਨਿਬੜ ਵਾਲਾ ਨਹੀਂ। ਸਾਹਿਬ ਜੀਓ ਕੇ ਕਾਰਨ ਹਜ਼ੂਰ ਨੇ ਫਿਰ ਅੰਮ੍ਰਿਤ ਬਚਨ ਕਹਿ, ਕਦੀ ਗੁਰੂ ਨਾਨਕ ਸਾਹਿਬ ਜੀ ਦਾ ਤਿਲੰਗ ਰਾਗ ਦਾ ਸ਼ਬਦ ਪੜ੍ਹੀ। ਇਹ ਸ਼ਬਦ ਸਾਰਾ ਫਾਰਸੀ ਵਿੱਚ, ਧੰਨ ਗੁਰੂ ਨਾਨਕ ਸਾਹਿਬ ਦੇ ਸ਼ਬਦ ਦੇ ਅਰਥ ਕਦੀ ਕਰੀਏ। ਦੇਖੋ ਭਾਵਾਂ ਇਹ ਸੱਜਣ ਕਹਿੰਦੇ ਨੇ ਵਿਦਵਾਨ ਕਿ ਜਦੋਂ ਮੌਲਵੀ ਗੁਰੂ ਸਾਹਿਬ ਦੇ ਕੋਲ ਆਏ, ਹਜ਼ੂਰ ਬੋਲਦੇ ਨਹੀਂ, ਕਹਿੰਦੇ ਨੇ ਉਹਨੇ ਇੰਨੇ ਸ਼ਬਦ ਕਹਿ ਸਨ, ਯਾ ਨਾਨਕ ਖੁਦਾਏ ਦੇ ਵਾਸਤੇ ਕੁਝ ਬੋਲ ਤਾਂ ਸਹੀ, ਰੱਬ ਦੇ ਵਾਸਤੇ ਕੁਝ ਬੋਲ। ਤੇ ਸਾਹਿਬ ਨੇ ਨੇਤਰ ਖੁੱਲ੍ਹ ਕੇ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗੇ, ਯੱਖ ਅਰਜ ਗੁਫਤਮ ਪੇਸ਼ ਤੋਂ ਦਰ ਗੋਸ਼ ਉਨ ਕਰਤਾਰ। ਯੱਖ ਫਾਰਸੀ ਵਿੱਚ ਆਪਾਂ ਕਹਿੰਦੇ ਹਾਂ ਇੱਕ, ਅਰਜ਼ਦਾਰ ਤੇ ਬੇਨਤੀ। ਅਰਜ਼ ਕਰ ਰਿਹਾ ਵਾ ਕਿ ਪੁੱਤਰ ਕਲੱਤਰ ਨਾ ਸੰਗ ਧਨਾ। ਕਹਿਣ ਲੱਗੇ, ਮੌਲਵੀ ਮੈਂ ਆਪਣੇ ਅੱਲਾਹ ਦੇ ਚਰਨਾਂ ਵਿੱਚ, ਆਪਣੇ ਪਰਵਰਗਾਰ ਦੇ ਚਰਨਾਂ ਵਿੱਚ ਇੱਕ ਅਰਜ਼ ਕਰਨ ਆਇਆ, ਤੇ ਮੈਂ ਉਹਨੂੰ ਕਹਿੰਦਾ ਮੇਰੀ ਕੰਨ ਦੇ ਕੇ ਅਰਦਾਸ ਸੁਣੀ। ਯਾ ਅਰਜ਼ ਗੁਪਤਮ ਪੇਸ਼ ਤੋਂ ਦਰ ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਗਾਰ। ਖੇ ਮੇਰੇ ਅੱਲਾਹ, ਤੂੰ ਬੇਐਬ, ਤੈਨੂੰ ਕੋਈ ਐਬ ਨਹੀਂ, ਤੂੰ ਹੱਕ ਦਰ ਤੇ ਸੱਚ ਹੈ, ਕਬੀਰ ਦਰ ਤੇ ਤੂੰ ਸਭ ਤੋਂ ਵੱਡਾ ਹੈ, ਤੇ ਕਰੀਮ ਫਾਰਸੀ ਵਿੱਚ ਕਹਿੰਦੇ ਨੇ ਜਿਹੜਾ ਰਹਿਮਤਾ ਕਰਨ ਵਾਲਾ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਤੇ ਪੁੱਛਿਆ ਵੀ ਕਿਹੜੀ ਅਰਜ਼ ਕਰਨ ਆਏ ਹੋ? ਕਹਿਣ ਲੱਗੇ, ਦੁਨੀਆ ਨੂੰ ਕਾਮੇ ਫਾਨੀ, ਤਹਿਕੀਕ ਦਿਲ ਦਾਨੀ, ਮਨ ਸਰ ਮੂਵੇ ਅਜ਼ਰਾਇਲ ਗ੍ਰੰਥ ਹੈ ਦਿਲ ਖੇਚ ਨਾ ਦਾਨੀ। ਕਹਿੰਦੇ ਨੇ ਕਿ ਮੇਰੇ ਵਾਹਿਗੁਰੂ, ਇਸ ਦਿਲ ਨੂੰ ਸਮਝ ਨਹੀਂ ਲੱਗਦੀ ਪਈ, ਦੁਨੀਆ ਉਹ ਟਿਕਾਣਾ ਜਿੰਨੇ ਇੱਕ ਦਿਨ ਵਿਣਸ ਜਾਣਾ, ਦੁਨੀਆ ਮੁਕਾਮੇ ਪਾਨੀ, ਪਾਨੀ ਦਰ ਤੇ ਨਾਸ਼ ਹੋ ਜਾਣਾ। ਕਹਿੰਦੇ ਨੇ ਇਸ ਦਿਲ ਨੂੰ ਸਮਝ ਨਹੀਂ ਪੈਂਦੀ, ਮਮ ਸਰ ਮੂਵੇ ਇਜ਼ਰਾਇਲ ਗ੍ਰੰਥ ਹੈ, ਮਮ ਸਰ ਮੇਰੇ ਸਿਰ ਦੇ ਕੇਸਾਂ ਨੂੰ। ਮੂਵੇ ਦਾ ਅਰਥ ਇੱਥੇ ਕੇਸ਼ ਹੈ। ਭਾਈ ਸਾਹਿਬ ਭਾਈ ਨੰਦ ਲਾਲ ਹੋਰਾਂ ਨੇ ਇੱਕ ਸ਼ਬਦ ਵਰਤਿਆ ਕਿ ਦੁਈ ਦੁਨੀਆ ਦਰਕ ਮੰਦੇ ਆਪੁਰੀ ਰਖਸਾਰ ਮਾਂ, ਹਰ ਦੋ ਆਲਮ ਕੀਮਤੇ ਯੱਤ ਤਾਰ ਮੂਵੇ ਯਾਰ ਮਾਂ। ਮੂਵੇ ਦਾ ਅਰਥ ਫਾਰਸੀ ਵਿੱਚ ਕਹਿੰਦੇ ਨੇ ਕੇਸਾਂ। ਕਹਿਣ ਲੱਗੇ, ਮਮ ਸਰ ਮੂਵੇ ਇਜ਼ਰਾਇਲ ਗ੍ਰੰਥ ਹੈ, ਮੇਰੇ ਸਿਰ ਦੇ ਕੇਸਾਂ ਨੂੰ ਘੁੱਟ ਕੇ ਮੌਤ ਨੇ ਪਕੜਿਆ, ਦਿਲ ਖੇਚ ਨਾ ਦਾਨੀ, ਪਰ ਇਸ ਦਿਲ ਨੂੰ ਸਮਝ ਨਹੀਂ ਪਈ। ਅੱਗੇ ਤਵੱਜੋ ਦਿਓ, ਮੌਲਵੀ ਨੇ ਇੱਕ ਸ਼ਬਦ ਵਰਤੇ, ਕਹਿਣ ਲੱਗੇ, ਨਾਨਕ ਜੀ ਤੁਹਾਨੂੰ ਪਤਾ ਹੈ ਕਿ ਤੁਸੀਂ, ਤੁਹਾਡੀ ਅਜੇ ਉਮਰ ਕੀ ਹੈ? ਕਹਿਣ ਲੱਗੇ, ਮੈਨੂੰ ਪਤਾ ਹੈ ਵੀ ਇਸ ਸਰੀਰ ਵਿੱਚ ਹੁੰਦਿਆਂ ਮੇਰੀ ਉਮਰ ਜਿਤਨੀ ਹੈ। ਕਹਿੰਦੇ, ਨਾਲੇ ਇਹੋ ਜਿਹੀਆਂ ਵੈਰਾਗ ਦੀਆਂ ਗੱਲਾਂ ਤੇਰੇ ਵਰਗਾ ਬੱਚਾ ਕਰੇ? ਸਾਹਿਬ ਪੁੱਛਦੇ ਨੇ, ਕਿਉਂ? ਕਹਿੰਦਾ, ਅੱਖਾਂ ਖੋਲ ਕੇ ਦੇਖ, ਤੇਰੇ ਪਿਤਾ ਦੀ ਇਸ ਸ਼ਹਿਰ ਵਿੱਚ ਚੱਲਦੀ, ਤੇਰੇ ਕੋਲ ਤੈਨੂੰ ਜਨਮ ਦੇਣ ਵਾਲੀ ਮਾਂ ਹੈ, ਤੇਰੇ ਘਰ ਅੰਦਰ ਨੌਕਰ ਚਾਕਰ, ਤੇਰੇ ਚਾਚੇ, ਤੇਰੀ ਬਰਾਦਰੀ ਕੋਲ ਹੈ, ਤੇਰੇ ਅੰਦਰ ਬੈਰਾਗ ਕਿਉਂ? ਉੱਥੇ ਧੰਨ ਗੁਰੂ ਨਾਨਕ ਸਾਹਿਬ ਨੇ ਇੱਕ ਅੰਮ੍ਰਿਤ ਬਚਨ ਕਿਹਾ, ਕਹਿਣ ਲੱਗੇ, ਨਹੀਂ ਮੌਲਵੀ, ਜਨ
ਪਿਸਰ ਪਦਰ ਬਿਰਾਦਰ ਪੁੱਤਰ ਕਲੱਤਰ ਨਾ ਸੰਗ ਤਨਾ ਕਹਿਣ ਲੱਗੇ ਜਨ ਦਾ ਅਰਥ ਇਸਤਰੀ ਉੱਥੇ ਜਨ ਦਾ ਅਰਥ ਸੇਵਕ ਨਹੀਂ ਫਾਰਸੀ ਵੀ ਸ਼ਬਦ ਹੈ ਜਨ ਪਿਸਰ ਦਾ ਅਰਥ ਪੁੱਤਰ ਪਦਰ ਦਾ ਅਰਥ ਬਾਪੂ ਪਿਤਾ ਤੇ ਬਿਰਾਦਰ ਦਾ ਅਰਥ ਭਰਾ ਕਹਿਣ ਲੱਗੇ ਸੁਣ ਮੌਲਵੀ ਭਾਵੇਂ ਇਸਤਰੀ ਏ ਭਾਵੇਂ ਪੁੱਤਰ ਏ ਤੇ ਭਾਵੇਂ ਸ਼ੱਕੇ ਭਰਾ ਨੇ ਜਦੋਂ ਮਨੁੱਖ ਜ਼ਮੀਨ ਤੇ ਡਿੱਗਦਾ ਮੌਤ ਆਉਂਦੀ ਏ ਇਹਨਾਂ ਵਿੱਚੋਂ ਕੋਈ ਬਾਂਹ ਪਕੜ ਕੇ ਇਹ ਨਹੀਂ ਕਹਿੰਦਾ ਕਿ ਅਸੀਂ ਤੇਰੀ ਥਾਂ ਤੇ ਮਰਨ ਨੂੰ ਤਿਆਰ ਹਾਂ ਮੌਲਵੀ ਮੌਤ ਤਾਂ ਹਰ ਇੱਕ ਬੰਦੇ ਨੂੰ ਆਪਣੀ ਆਪ ਮਰਨਾ ਪਏਗਾ ਉਹਦੀ ਥਾਂ ਕਦੀ ਕੋ ਮਰਿਆ ਤੱਕੀ ਜਨ ਪਿਸਰ ਪਦਰ ਬਿਰਾਦਰਾ ਕਸ ਨੇਸ ਦਸ ਤੰਗੀਰ ਆਖਰ ਵਿਅਕਤਮ ਕਸ ਨਾ ਦਰਦ ਚੂੰ ਸਵਦ ਤਕਬੀਰ ਕਹਿੰਦੇ ਨੇ ਜਦੋਂ ਡਿੱਗਾ ਕੋਈ ਐਸਾ ਨੀ ਜਿਹੜਾ ਮੇਰਾ ਸਾਥ ਦੇ ਹਜ਼ੂਰ ਗੁਰੂ ਅਰਜਨ ਦੇਵ ਕਹਿੰਦੇ ਨੇ ਖਰੀ ਸੱਜਣ ਨੂੰ ਵਿਸਾਰ ਦਿੱਤਾ ਈ ਮਾਇਆ ਦੇ ਧੋਖੇ ਵਿੱਚ ਪੈ ਗਿਆ ਪਰ ਪੁੱਤਰ ਕਲੱਤਰ ਨਾ ਸੰਗ ਧਨਾ ਇਹਨਾਂ ਵਿੱਚੋਂ ਕੋਈ ਤੇਰਾ ਨਹੀਂ ਹਰ ਅਵਨਾਸ਼ੀ ਉਹ ਜੇ ਕੋਈ ਤੇਰਾ ਹੈ ਤਾਂ ਉਹ ਸੱਜਣੇ ਜਿੰਨੇ ਕਦੀ ਨਾਸ਼ ਨਹੀਂ ਹੋਣਾ ਸਾਹਿਬ ਕਹਿਣ ਲੱਗੇ ਪਲਚ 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 ਸ਼ਬਦ ਆਇਆ ਪਲਚ ਦਾ ਅਰਥ ਹੁੰਦਾ ਵਿੱਚ ਖੱਚ ਧੋਣਾ ਸਾਹਿਬ ਕਹਿਣ ਲੱਗੇ ਪਲਚ ਪਲਚ ਸਗਲੀ ਮੂਲ ਝੂਠਾ ਧੰਦਾ ਮੋਹ ਕਹਿੰਦੇ ਨੇ ਸਾਰੀ ਦੁਨੀਆਂ ਪਲਚ ਪਲਚ ਕੇ ਇਸ ਝੂਠੇ ਧੰਦੇ ਵਿੱਚ ਇਸ ਮੋਹ ਵਿੱਚ ਖੱਚ ਧੋ ਗਈ ਸਾਹਿਬ ਕਹਿਣ ਲੱਗੇ ਇੱਕ ਸਹਾਰ ਕੇ ਨਾਮ ਬਿਨ ਅੱਗੇ ਲਈਆਂ ਹੈ ਖੋਏ ਇੱਕ ਸਹਾਰ ਕੇ ਨਾਮ ਬਿਨ ਇੱਕ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਅੱਗੇ ਲਈਆਂ ਖੋਏ ਜਦੋਂ ਤੂੰ ਇੱਥੇ ਤੁਰਨਾ ਹੈ ਪਿਆਰਿਆ ਨਾਮ ਤੋਂ ਬਿਨਾਂ ਤੇਰੇ ਨਾਲ ਕੋਈ ਜਾਣਾ ਨਹੀਂ ਬਾਕੀ ਸਭ ਕੁਝ ਇੱਥੇ ਰਹਿ ਜਾ ਪੁਰਾਣੇ ਜਿਹੜੇ ਕਮਾਈ ਵਾਲੇ ਕਦੀ ਗੁਰਮੁਖ ਸਨ ਉਹਨਾਂ ਨੇ ਹਰ ਇੱਕ ਚੀਜ਼ ਵਿੱਚੋਂ ਕੋਈ ਨਾ ਕੋਈ ਗੁਣ ਲਿਆ ਜੇ ਸ਼ਹਿਰਾਂ ਦੇ ਨਾਂ ਆਏ ਤੇ ਰਮਜ ਪਾਉਣ ਵਾਲਿਆਂ ਬੁਝਾਰਤ ਪਾਉਣ ਵਾਲਿਆਂ ਨੇ ਸ਼ਹਿਰਾਂ ਦੇ ਨਾਵਾਂ ਵਿੱਚੋਂ ਵੀ ਕੁਝ ਨਾ ਕੁਝ ਸਿੱਖਿਆ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅੰਮ੍ਰਿਤ ਬਚਨ ਪੜ੍ਹਨੇ ਆ ਜ਼ਮੀਨ ਤੇ ਦੱਬ ਪਈ ਤੇ ਉਹਨਾਂ ਨੇ ਪਈ ਕੋਈ ਦੱਬ ਤੋਂ ਵੀ ਕੋਈ ਸਿੱਖਿਆ ਲੈ ਲਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪੜ੍ਹਨੇ ਆ ਜੇ ਕਿਤੇ ਖੇਤ ਦੇ ਅੰਦਰ ਆਮ ਬਨੌਤੀ ਇੱਕ ਬੰਦਾ ਬਣਾ ਕੇ ਖਿਲਾਰਿਆ ਤੇ ਸਾਹਿਬ ਨੇ ਉਹਦੇ ਵਿੱਚੋਂ ਵੀ ਸਿੱਖਿਆ ਦੇ ਦਿੱਤੀ ਤੇ ਪੁਰਾਣੇ ਜਿਹੜੇ ਲੋਕ ਸਨ ਉਹ ਸ਼ਹਿਰਾਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਜਿਹੜੇ ਅੱਖਰ ਮਿਲਣੇ ਤੇ ਉਹਨਾਂ ਵਿੱਚੋਂ ਕੋਈ ਨਾ ਕੋਈ ਗੁਣ ਲੈਣਾ ਅਰਜ਼ ਕਰ ਰਿਹਾ ਵਾਂ ਇੱਕ ਨਾਮ ਤੋਂ ਬਿਨਾਂ ਸਭ ਕੁਝ ਖੋਇਆ ਜਾਂਦਾ ਹੈ ਇੱਕ ਗੁਰਮੁਖ ਹੋਏ ਨੇ ਵਿਦਵਾਨ ਸ਼੍ਰੀ ਭਗਤ ਰਾਮ ਦਿੱਤਾ ਜੀ ਉਹਨਾਂ ਨੇ ਕੁਝ ਕੁ ਸ਼ਹਿਰਾਂ ਦੀ ਗਿਣਤੀ ਕੀਤੀ ਤੇ ਗਿਣਤੀ ਕਰਕੇ ਉਹਨਾਂ ਨੇ ਉਪਦੇਸ਼ ਪਰਮੇਸ਼ਵਰ ਦੇ ਚਰਨਾਂ ਵਿੱਚ ਜੁੜਨ ਲਈ ਕਿਹਾ ਤੇ ਇੱਕ ਕਵਿਤ ਉਹਨਾਂ ਨੇ ਵਿਚਾਰਿਆ ਤੇ ਉਹ ਪੜ੍ਹਨ ਦਾ ਸੁਭਾਗ ਪ੍ਰਾਪਤ ਹੋਇਆ ਉਹ ਕਹਿੰਦੇ ਨੇ ਪੂਰਬ ਕੀ ਕਮਾਈ ਸੋ ਤੋਂ ਪੱਛਮ ਮੈਂ ਬੈਠ ਖਾਈ ਇਹ ਸਾਰੇ ਸ਼ਹਿਰ ਹਿੰਦੁਸਤਾਨ ਦੇ ਨੇ ਤੇ ਕਦੀ ਤੱਕ ਉਸ ਬਾਬੇ ਦੀ ਸਮਝਾਉਣ ਦਾ ਤਰੀਕਾ ਕੀ ਉਹ ਕਹਿੰਦਾ ਪੂਰਬ ਕੀ ਕਮਾਈ ਸੋ ਤੋਂ ਪੱਛਮ ਮੈਂ ਬੈਠ ਕਈ ਆਗਰੇ ਕੀ ਖੇਪ ਤੋਂ ਇਹ ਕਛੂ ਨਾ ਚਲਾਈ ਹੈ ਪੂਰਬ ਤੇ ਪੱਛਮ ਦੋ ਦਿਸ਼ਾਵਾਂ ਨੇ ਆਗਰਾ ਇੱਕ ਸ਼ਹਿਰ ਹੈ ਹਿੰਦੁਸਤਾਨ ਵਿੱਚ ਜਿੱਥੇ ਤਾਜ ਮਹਿਲ ਕਹਿੰਦਾ ਪੂਰਬ ਕੀ ਕਮਾਈ ਸੋ ਤੋਂ ਪੱਛਮ ਮੈਂ ਬੈਠ ਖਾਈ ਆਗਰੇ ਕੀ ਖੇਪ ਤੋਂ ਇਹ ਕਛੂ ਨਾ ਚਲਾਈ ਹੈ ਦਿੱਲੀ ਕੇ ਦਲਾਲੋ ਤੇਰਾ ਸੌਦਾ ਹੀ ਵਿਗਾੜ ਦੀਆ ਜਗਾਦਰੀ ਕੀ ਲੂਟ ਪਟਿਆਲੇ ਮਾਂਝ ਪਾਈ ਹੈ ਕਹਿਣ ਲੱਗੇ ਸੰਗ ਕੇ ਜੋ ਸਾਥੀ ਸੋ ਤੋਂ ਸਦਾ ਹੀ ਲਾਹੌਰ ਬੋਲੇ ਲਾਹੌਰ ਆ ਪੰਜਾਬ ਦਾ ਸ਼ਹਿਰ ਹੈ ਹੁਣ ਪਾਕਿਸਤਾਨ ਵਿੱਚ ਸੰਗ ਕੇ ਜੋ ਸਾਥੀ ਸੋ ਤੋਂ ਸਦਾ ਹੀ ਲਾਹੌਰ ਬੋਲੇ ਛੋੜ ਬੈਰੋ ਵਾਲ ਚਿੱਤ ਅੰਮ੍ਰਿਤਸਰ ਲਾਈ ਹੈ ਨਭ ਕੇ ਜੋ ਲੋਕ ਸੋ ਤੋਂ ਸਦਾ ਹੀ ਪੁਕਾਰਤੇ ਹੈ ਸਹਾਰਨ ਕੇ ਰਸਤੇ ਹਰਿਦੁਆਰ ਜੀ ਕੋ ਜਾਈਏ ਹੁਣ ਸਾਰੇ ਸ਼ਹਿਰਾਂ ਦੇ ਨਾਂ ਨੇ ਲਾਹੌਰ ਕਹਿ ਲਓ ਨਾਭਾ ਕਹਿ ਲਓ ਸਹਾਰਨ ਕਹਿ ਲਓ ਪਟਿਆਲਾ ਕਹਿ ਲਓ ਜਗਾਦਰੀ ਕਹਿ ਲਓ ਤਾਂ ਉਹ ਸੱਜਣ ਨੇ ਗੱਲ ਬੜੀ ਸੋਹਣੀ ਕੀਤੀ ਕਹਿੰਦਾ ਬੰਦਿਆ ਬਸ ਇਹਨਾਂ ਸ਼ਹਿਰਾਂ ਚੋਂ ਲੰਘਦੇ ਕੋਈ ਸਿੱਖ ਲੈ ਉਹ ਕਹਿੰਦਾ ਪੂਰਬ ਕੀ ਕਮਾਈ ਪੂਰਬ ਦੀ ਕਮਾਈ ਦਾ ਅਰਥ ਹੈ ਜਿਹੜੀ ਤੂੰ ਪਹਿਲੇ ਜਨਮ ਵਿੱਚ ਕੁਝ ਘਾਲਣਾ ਘਾਲੀ ਸੀ ਉਹ ਮਨੁੱਖਾਂ ਦੇ ਹੀ ਮਿਲ ਗਈ ਇਹ ਸਮਝ ਲੈ ਤੇਰੇ ਤੇ ਰੱਬ ਨੇ ਰਹਿਮਤ ਕੀਤੀ ਪੂਰਬ ਕੀ ਕਮਾਈ ਸੋ ਤੋਂ ਪੱਛਮ ਮੈਂ ਬੈਠ ਕਾਈ ਪੱਛਮ ਦਰ ਤੇ ਇਹ ਸਮੇਂ ਜੋ ਤੈਨੂੰ ਪਿੱਛੋਂ ਮਿਲਿਆ ਪੂਰਬਲੀ ਕਮਾਈ ਕਰਕੇ ਕੁਝ ਤੈਨੂੰ ਰਾਜ ਭਾਗ ਸੁੱਖ ਮਿਲਿਆ ਹੈ ਸੱਜਣਾ ਉਹ ਤੂੰ ਹੁਣ ਖਾਲੀ ਹੈ ਪਰ ਆਗਰੇ ਕੀ ਖੇਪ ਸ਼ਹਿਰ ਆਗਰੇ ਪਰ ਆਗਰੇ ਦੇ ਅਰਥ ਉਹ ਕਰਦਾ ਕਿ ਜਦੋਂ ਤੂੰ ਇਸ ਧਰਤੀ ਨੂੰ ਛੱਡ ਕੇ ਅੱਗੇ ਜਾਣਾ ਆਗਰੇ ਦਰ ਤੇ ਕੁਝ ਅੱਗੇ ਵਾਸਤੇ ਵੀ ਕਮਾਏ ਜਾਂ ਉਹੀ ਖਾਈ ਜਾਂਦਾ ਜਿਹੜਾ ਪਿਛਲਾ ਪੂਰਬ ਕੀ ਕਮਾਈ ਸੋ ਤੋਂ ਪੱਛਮ ਮੈਂ ਬੈਠ ਖਾਈ ਆਗਰੇ ਕੀ ਖੇਪ ਕਛੂ ਤੋਈ ਨਾ ਚਲਾਈ ਹੈ
ਅੱਗੇ ਵਾਸਤੇ ਕੁਝ ਖੇਪ ਕੋਈ ਵਪਾਰ ਕੀਤੇ, ਉਹ ਫਿਰ ਕਹਿੰਦਾ ਦਿੱਲੀ ਕੇ ਦਲਾਲੋ ਤੇਰਾ ਸੌਦਾ ਹੀ ਵਿਗਾੜ ਦਿਆ। ਦਿੱਲੀ ਆਪਾਂ ਹਿੰਦੁਸਤਾਨ ਦੀ ਕੈਪੀਟਲ ਹੈ, ਪਰ ਇੱਥੇ ਦਿੱਲੀ ਦਰਦ ਕਰਦਾ ਦਿਲ। ਕਹਿੰਦਾ ਦਿਲ ਦੇ ਜਿਹੜੇ ਦਲਾਲ ਨੇ ਕਿ ਇਸ ਦੇਹੀ ਅੰਦਰ ਪੰਜ ਚੋਰ ਵਸੇ ਕਾਮ ਕ੍ਰੋਧ ਲੋਭ ਅਹੰਕਾਰਾ, ਜਿਹੜੇ ਤੇਰੇ ਦਿਲ ਦੀ ਦਲਾਲੀ ਕਰਨ ਵਾਲੇ ਨੇ ਉਹਨਾਂ ਤੇਰਾ ਸੌਦਾ ਤੂੰ ਸਿਰੇ ਚੜ੍ਹ ਨਹੀਂ ਦਿੱਤਾ। ਜੇ ਕਿਤੇ ਨਾਮ ਵੀ ਜੁੜਨਾ ਤੇ ਕਾਮ ਨੇ ਤੈਨੂੰ ਤੋੜਿਆ, ਕ੍ਰੋਧ ਨੇ ਤੋੜਿਆ, ਮੋਹ ਨੇ ਤੋੜਿਆ, ਹੰਕਾਰ ਨੇ ਤੋੜਿਆ। ਸੱਜਣਾ ਜਿਨ੍ਹਾਂ ਨੂੰ ਤੂੰ ਦਿੱਲੀ ਦਲਾਲ ਬਣਾਈ ਬੈਠਾ, ਇਹ ਕਦੀ ਸੌਦਾ ਤੇਰਾ ਸਿਰੇ ਨਹੀਂ ਚੜ੍ਹਨ ਦਿੰਦੇ। ਦਿੱਲੀ ਕੇ ਦਲਾਲੋ ਤੇਰਾ ਸੌਦਾ ਹੀ ਵਿਗਾੜ ਦਿਆ। ਜਗਾਦਰੀ ਕੀ ਲੂਟ ਪਟਿਆਲੇ ਮਾਝ ਪਾਈ ਗਏ, ਜਗਾਦਰੀ ਸ਼ਹਿਰ ਹਰਿਆਣੇ ਦਾ। ਕਹਿਣ ਲੱਗੇ ਜਗਾਦਰੀ ਜਿਹੜੀ ਜੱਗ ਦੀ ਧਰਤੀ ਤੇ ਤੂੰ ਕਮਾਇਆ, ਜੋ ਚਾਰ ਟਕੇ ਕਮਾਏ, ਪਟਿਆਲੇ ਸ਼ਹਿਰ ਹੈ ਪੰਜਾਬ ਦਾ, ਪਟਿਆਲੇ ਦਰਦ ਕਰਦਾ ਪੇਟ ਰੂਪੀ ਆਲਾ। ਪਹਿਲਾਂ ਆਪਾਂ ਆਲੇ ਵਿੱਚ ਕੋਈ ਚੀਜ਼ਾਂ ਟਿਕਾਣੀਆਂ। ਕਹਿਣ ਲੱਗੇ ਦੁਨੀਆਂ ਦੀ ਜੋ ਲੁੱਟ ਘਸੁੱਟ ਸੀ ਸਾਰੀ ਇਸ ਪੇਟ ਦੇ ਆਲੇ ਵਿੱਚ ਖਪਾ ਦਿੱਤੀ। ਖਾ ਹੀ ਗਿਆ ਹੈ ਨਾ, ਕੁਝ ਕਮਾਇਆ ਤੇ ਨਹੀਂ ਨਾ, ਜੋ ਦੁਨੀਆਂ ਦਾ ਸੀ ਉਹ ਕੇਵਲ ਪੇਟ ਦਾ ਹੀ ਬਰਬਾਦ। ਕਹਿਣ ਲੱਗਾ ਜਗਾਦਰੀ ਕੀ ਲੂਟ ਪਟਿਆਲੇ ਮਾਂਝ ਪਾਈ ਹੈ, ਨਾਲ ਉਹਨੇ ਸ਼ਬਦ ਵਰਤੇ। ਕਹਿਣ ਲੱਗੇ ਸੰਗ ਕੇ ਜੋ ਸਾਥੀ ਸੋ ਤੋਂ ਸਦਾ ਹੀ ਲਾਹੌਰ ਬੋਲੈ। ਕਹਿੰਦੇ ਨੀ ਜਿਹੜੇ ਤੇਰੇ ਘਰ ਦੇ ਸਾਥੀ ਨੇ ਨਾ ਲਾਹੌਰ ਦਰ ਤੋਂ ਕਰਦਾ ਲਿਆ ਵੱਲ ਤੋਂ ਬਾਹਰ ਕੱਢਦੇ। ਛੋੜ ਵੈਰੋ ਵਾਲ ਚਿੱਤ ਅੰਮ੍ਰਿਤ ਸਰ ਲਾਈ ਹੈ, ਅੰਦਰ ਦੇ ਵਲ ਕੱਢ ਕੇ ਨਾ ਚਿੱਤ ਨੂੰ ਨਾਮ ਰੂਪੀ ਅੰਮ੍ਰਿਤ ਸਰੋਵਰ ਵਿੱਚ ਜੋੜ। ਫਿਰ ਅਖੀਰ ਤੇ ਉਹ ਕਹਿੰਦਾ ਨਾਭੇ ਕੇ ਜੋ ਲੋੜ। ਨਾਭਾ ਇੱਕ ਸ਼ਹਿਰ ਹੈ ਸਾਡੇ ਪੰਜਾਬ ਦਾ, ਪਰ ਉਹਦੇ ਅਰਥ ਕਰਦਾ ਨਾ ਭੈ ਕਿ ਜਿੰਨਾ ਅੰਦਰ ਭੈ ਨਹੀਂ। ਪਰਮੇਸ਼ਵਰ ਦੇ ਪਿਆਰੇ ਸੰਤ ਜਨ ਜਿਨ੍ਹਾਂ ਨੇ ਨਿਰਭਉ ਨੂੰ ਜਪਿਆ ਉਹ ਤਾਂ ਦੁਹਾਈਆਂ ਦਿੰਦੇ ਪਏ ਨੇ ਕਿ ਨਾਭੇ ਕੇ ਜੋ ਲੋਕ ਸੋਤੋ ਸਦਾ ਹੀ ਪੁਕਾਰਦੇ ਹੈ। ਸਹਾਰਨ ਸਹਾਰਨ ਸ਼ਹਿਰ ਹੈ, ਪਰ ਇਹਤੇ ਸਹਾਰਨ ਦਰ ਤੇ ਜੜ ਲੈਣਾ। ਕਹਿਣ ਲੱਗੇ ਜਿਨ੍ਹਾਂ ਨੇ ਰੱਬ ਨੂੰ ਜਪਿਆ ਜਮਾ ਦਾ ਭੈ ਨੀ, ਉਹ ਪੁਕਾਰ ਪੁਕਾਰ ਕੇ ਕਹਿੰਦੇ ਨੇ ਕਿ ਜੇ ਨਿਮਰਤਾ ਰੱਖੇਗਾ ਨਾ ਸਹਾਰਨ ਕੇ ਰਸਤੇ ਹਰ ਦੁਆਰ ਜੀ ਕੋ ਜਾਈਏ। ਇੱਕ ਨਿਮਰਤਾ ਉਹ ਰਸਤਾ ਹੈ ਜਿਹੜਾ ਤੈਨੂੰ ਖਰੀਦੇ ਦਰਵਾਜ਼ੇ ਅੱਗੇ ਲੈ ਜਾਏਗਾ। ਖਜ਼ੂਰ ਕਹਿਣ ਲੱਗੇ ਸੱਜਣਾ ਕਿ ਦੇਖ ਕਿ ਪਲਚ ਪਲਚ ਸਗਲੀ ਮੂਈ, ਝੂਠਾ ਧੰਦਾ ਬੋ ਤੇ ਇੱਕ ਸਹਾਰ ਕੈ ਨਾਮ ਬਿਣ ਅੱਗੇ ਲਈ ਖੋਏ। ਇੱਕ ਨਾਮ ਤੋਂ ਬਿਨਾ ਉਸ ਦਰ ਤੇ ਤੇਰੀ ਕੋਈ ਹੋਰ ਪੇਜ ਜਾਣੀ ਨਹੀਂ। ਉੱਥੇ ਅੱਗੇ ਤਾਂ ਜਿੰਨਾ ਖੋਣੇ ਖੋਣਾ ਹੈ। ਕਬੀਰ ਸਾਹਿਬ ਦਾ ਬਚਨ ਕਦੀ ਪੜਿਓ, ਕਹਿਣ ਲੱਗੇ ਜਿਉ ਮਦ ਮਾਖੀ ਕਿਉਂ ਸਥੋਰ ਰਸ, ਜੋਰ ਜੋਰ ਧਨ ਕੀਆ ਮਰਤੀ ਬਾਰ ਲਿਓ ਲਿਓ ਕਰੀਏ ਭੂਤ ਰਹਿਣ ਕਿਉਂ ਦੀਆ। ਹਜ਼ੂਰ ਕਹਿਣ ਲੱਗੇ ਇੱਕ ਸਹਾਰ ਕੇ ਨਾਮ ਬਿਨ ਅੱਗੇ ਲਈਆਂ ਖੋਏ। ਦਈਓ ਦਈਓ ਦਰ ਤੇ ਵਾਹਿਗੁਰੂ ਵਿਸਾਰ ਵਿਗੁੱਚਣਾ, ਕਹਿੰਦੇ ਨੇ ਉਸ ਮਾਲਕ ਨੂੰ ਭੁਲਾ ਕੇ ਵਿਗੁੱਚਣਾ ਦਰ ਤੇ ਖਵਾਰ ਹੀ ਹੋਣੇ। ਪ੍ਰਭ ਬਿਨ ਅਵਰ ਨਾ ਕੋਏ, ਉਸ ਪਰਮੇਸ਼ਵਰ ਤੋਂ ਬਿਨਾਂ ਹੋਰ ਕੋਈ ਨੀ ਜਿਹੜਾ ਨਾਲ ਤੁਰੇ। ਸਾਹਿਬ ਕਹਿਣ ਲੱਗੇ ਪ੍ਰੀਤਮ ਚਰਨੀ ਜੋ ਲੱਗੇ, ਜਿਹੜੇ ਮੇਰੇ ਪਿਆਰੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜੁੜ ਗਏ ਟਿਕ ਗਏ, ਤਿੰਨ ਕੀ ਨਿਰਮਲ ਸੋਏ ਇੱਥੇ ਸੋਏ ਦਰ ਤੇ ਸ਼ੋਭਾ। ਕਹਿੰਦੇ ਨੇ ਉਹਨਾਂ ਜਪਣ ਵਾਲਿਆਂ ਦੀ ਸ਼ੋਭਾ ਨਿਰਮਲ ਹੈ ਪਵਿੱਤਰ ਹੈ। ਇਹਦਾ ਮਤਲਬ ਕਿ ਕੋਈ ਸ਼ੋਭਾ ਐਸੀ ਵੀ ਹੈ ਜਿਹੜੀ ਮੈਲੀ ਹੋਵੇ। ਸਾਹਿਬ ਨੇ ਸ਼ਬਦ ਵਰਤਿਆ ਤਿੰਨ ਕੀ ਨਿਰਮਲ ਸੋਏ, ਹਾਂ ਇੱਕ ਸ਼ੋਭਾ ਉਹ ਵੇ ਜਿਹੜੀ ਦੁਨੀਆਂ ਦੀ ਝੂਠੀ ਹੈ, ਇਹਦੇ ਜਾਂਦਿਆਂ ਦੇਰ ਨਹੀਂ ਲੱਗਦੀ। ਕਦੀ ਤੱਕਿਓ ਜਿਹੜੀ ਦੁਨੀਆਂ ਦੀ ਸ਼ੋਭਾ ਹੈ ਉਹਨੂੰ ਮੇਰੇ ਗੁਰੂ ਨਾਨਕ ਸਾਹਿਬ ਰੋਜ਼ ਕਹਿੰਦੇ ਨੇ ਜੇ ਯੁਗ ਚਾਰੇ ਆਰ ਜਾ, ਇਹ ਵੀ ਇੱਕ ਸ਼ੋਭਾ ਹੀ ਹੈ ਨਾ। ਹੋਰ ਦਸੂਣੀ ਹੋਏ ਨਵਾਂ ਖੰਡਾ ਵੀ ਜਾਣੀਏ, ਨਾਲ ਚੱਲੇ ਸਭ ਕੋਏ ਚੰਗਾ ਨਾਂ ਰਖਾਏ ਕਹਿ ਜਸ ਕੀਰਤ ਜਗ ਲੇ। ਸ਼ੋਭਾ ਤੇ ਵੀ ਹੈ ਦੁਨੀਆਂ ਦੇ ਵਿੱਚ ਚੰਗਾ ਨਾਮਣਾ ਹੈ, ਲੋਕ ਜਸ ਕਰਦੇ ਜਸ ਕੀਰਤ ਜਗ ਲੇ। ਪਰ ਸਾਹਿਬ ਕਹਿੰਦੇ ਨੇ ਪਿਆਰਿਆ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ ਇਹਦਾ ਮਤਲਬ ਸ਼ੋਭਾ ਹੈ ਪਰ ਨਿਰਮਲ ਸੋਏ ਨਹੀਂ। ਸਾਹਿਬ ਕਹਿੰਦੇ ਨਿਰਮਲ ਸੋਏ ਕੀ? ਹਜ਼ੂਰ ਨੇ ਬਾਣੀ ਵਿੱਚ ਕਹਿਣ ਲੱਗੇ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਸੁਚਿਆਰਾ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ ਕੋਏ ਨਾ ਮਿਟਣ ਹਾਰ। ਇਹ ਉਹ ਸ਼ੋਭਾ ਜਿਹਨੂੰ ਸਾਹਿਬ ਕਹਿੰਦੇ ਨੇ ਸੱਚਾ ਮਾਰਗ ਚੱਲਦਿਆਂ ਉਸਤ ਕਰੇ ਜਹਾਨ। ਕਿਹੜੀ ਸ਼ੋਭਾ ਜਿਹਨੂੰ ਹਜ਼ੂਰ ਬਾਣੀ ਵਿੱਚ ਕਹਿੰਦੇ ਨੇ ਚੱਲਿਆ ਪਤ ਸਿਓ ਜਨਮ ਸਵਾਰ, ਵਾਜਾ ਵਾਏ ਸੀ ਮਾਨਸ ਕਿਆ ਵਿਚਾਰਾ ਤਿਉ ਲੋਕ ਸੁਣਾਏ ਸੀ। ਉਹਦੀ ਸ਼ੋਭਾ ਸਭ ਤੋਂ ਉੱਚੀ ਹੈ। ਕਦੀ ਦੇਖੋ ਜਿਹੜੇ ਪ੍ਰੀਤਮ ਦੇ ਚਰਨਾਂ ਨਾਲ ਜੁੜੇ
ਉਹਨਾਂ ਦੀ ਸ਼ੋਭਾ ਨੂੰ ਕਦੀ ਕੋਈ ਮੈਲਿਆ ਨਹੀਂ ਕਰ ਸਕਦਾ। ਅਸੈਣ ਜਿਨ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਤੇ ਭਗਤ ਜੀ ਤੇ ਭਾਈ ਗੁਰਦਾਸ ਨੇ ਇੱਕੋ ਗੱਲ ਕਹੀ, ਕਹਿੰਦੇ ਨੇ ਦਾਤਾ ਤੇਰੇ ਚਰਨਾਂ ਵਿੱਚ ਜਿਹੜਾ ਜੁੜ ਜਾਏ ਨਾ ਉਹਦੀ ਸ਼ੋਭਾ ਅੱਗੇ ਸੰਸਾਰ ਝੁੱਕ ਜਾਂਦਾ। ਹਜ਼ੂਰ ਨੇ ਅੰਮ੍ਰਿਤ ਬਚਨ ਕਹਿ ਨੇ ਭਾਈ ਗੁਰਦਾਸ ਨੇ, ਕਹਿਣ ਲੱਗੇ ਸੈਣ ਇੱਕ ਰਾਜੇ ਦੇ ਘਰ ਨੌਕਰੀ ਕਰਦਾ, ਪਰ ਅੱਜ ਜਦੋਂ ਨੌਕਰੀ ਕਰਨ ਤੁਰਿਆ ਤੇ ਕਰਨੀ ਵਾਲੇ ਕੋਈ ਸੰਤ ਜਨ ਆ ਗਏ ਨੇ ਤੇ ਉਹਨਾਂ ਨੂੰ ਟੱਕ ਕੇ ਘਰ ਲੈ ਆਇਆ। ਸਾਰੀ ਰਾਤ ਮਾਲਕ ਦੀ ਕੀਰਤੀ ਵਿੱਚ ਬਤੀਤ ਹੋਈ ਤੇ ਸਵੇਰੇ ਇਹ ਜਾਂਦਾ ਹੁੰਦਾ ਸੀ ਉੱਠ ਕੇ ਮਾਲਕ ਉਹ ਰਾਜੇ ਦੀ ਮਾਲਿਸ਼ ਕਰਨ ਨੂੰ ਰੋਗ ਸੀ। ਮੈਂ ਅਰਜ਼ ਕਰ ਰਿਹਾ ਸਿਰਫ ਭਾਈ ਗੁਰਦਾਸ ਦੀ ਪੌੜੀ ਦੇ ਆਧਾਰ ਤੇ ਜਿਹੜਾ ਸਾਈਂ ਦੇ ਚਰਨਾਂ ਵੀ ਜੁੜ ਜਾਏ ਉਹਦੀ ਸ਼ੋਭਾ ਨੂੰ ਕਿੰਨੇ ਮਿਟਾ ਦੇ, ਤਿਨਕੀ ਨਿਰਮਲ ਸੋਏ। ਅੱਜ ਜਦੋਂ ਸਵੇਰੇ ਉੱਠਿਆ ਤੇ ਚਿੱਤ ਦੇਖਿਆ ਵੀ ਸੰਤ ਜਨ ਬੰਦਗੀ ਕਰਨ ਵਾਲੇ ਆਏ, ਉਹਨਾਂ ਨੂੰ ਵਿਦਿਆ ਕਰਕੇ ਜਦੋਂ ਰਾਜੇ ਦੇ ਘਰ ਗਿਆ ਵੀ ਮੈਂ ਪਹੁੰਚਿਆ ਨੀ ਵਕਤ ਸੇ, ਰਾਜੇ ਮੈਨੂੰ ਸਜ਼ਾ ਮਿਲ ਸਕਦੀ ਹੈ, ਤੇ ਰਾਜੇ ਨੇ ਦੂਰੋਂ ਬੁਲਾ ਕੇ ਕਿਹਾ ਸੈਣ ਅਜੇ ਦੋ ਘੜੀਆਂ ਪਹਿਲਾਂ ਤੂੰ ਸੇਵਾ ਕਰਕੇ ਗਿਆ ਹੁਣ ਫਿਰ ਆ ਗਏ। ਸੈਣ ਸੋਚਦਾ ਕਹਿੰਦਾ ਮੈਂ, ਤੇ ਭਾਈ ਗੁਰਦਾਸ ਕਹਿਣ ਲੱਗੇ ਰਾਜਾ ਆਖਦਾ ਹਾਂ ਅੱਗੇ ਤੂੰ ਮਾਲਿਸ਼ ਕਰਦਾ ਸੈਣ ਪਰ ਅੰਦਰ ਨੂੰ ਸੁੱਖ ਨਹੀਂ ਸੀ ਮਿਲਦਾ, ਜਿਹੜੀ ਅੱਜ ਮਾਲਿਸ਼ ਕੀਤੀ ਤਨ ਦਾ ਰੋਗ ਚਲਾ ਗਿਆ। ਤੇ ਸੈਣ ਦੀਆਂ ਅੱਖਾਂ ਭਾਰੀਆਂ, ਕਹਿੰਦਾ ਵਾਹ ਮੇਰੇ ਮਾਲਕਾ, ਅਸਲ ਵਿੱਚ ਮੈਂ ਨਹੀਂ, ਮੈਂ ਤਾਂ ਕੇਵਲ ਤੇਰੇ ਚਰਨਾਂ ਵਿੱਚ ਜੁੜਿਆ ਸਾਂ, ਜਿਹੜਾ ਤੇਰਾ ਬਣ ਗਿਆ ਉਹਨੂੰ ਕਦੀ ਤੂੰ ਡੁੱਬਣ ਨਹੀਂ ਦਿੰਦਾ ਤੇ ਉਹਦੀ ਕਦੀ ਖੇਠੀ ਨਹੀਂ ਹੋਣ ਦਿੰਦਾ। ਭਾਈ ਗੁਰਦਾਸ ਨੇ ਉੱਤੇ ਪੌੜੀ ਕਹੀ, ਕਹਿਣ ਲੱਗੇ ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਵਾ ਸੈਣ ਨਾਈ, ਪ੍ਰੇਮ ਭਗਤ ਰਾਤੀ ਕਰੇ ਭਲਕੇ ਰਾਜ ਦੁਆਰੇ ਜਾਈ, ਆਏ ਸੰਤ ਪ੍ਰਾਹੁਣੇ ਕੀਰਤਨ ਹੋਵਾ ਰਹਿਣ ਸਬਾਈ, ਛੱਡ ਨਾ ਟੱਕੈ ਸੰਤ ਜਨ ਰਾਜ ਦੁਆਰ ਨਾ ਸੇਵ ਕਮਾਈ, ਸਾਧ ਜਨਾਂ ਨੂੰ ਵਿਦਾ ਕਰ ਰਾਜ ਦੁਆਰ ਗਿਆ ਸਰਮਾਈ, ਰਾਣੇ ਦੂਰੋਂ ਛੱਡ ਕੇ ਦੂਰੋਂ ਬੁਲਾ ਕੇ ਗਲੋਂ ਕਵਾਏ ਖੋਲ ਪਹਿਨਾਈ, ਆਪਣੀ ਕੀਮਤੀ ਪੁਸ਼ਾਕ ਪਚਾ ਉਹਦੇ ਸਿਰ ਦੇ ਉੱਤੇ ਰੱਖ ਦਿੱਤੀ ਪਹਿਨਾ ਦਿੱਤੀ, ਗਲੋਂ ਕਵਾਏ ਖੋਲ ਪਹਿਨਾਈ, ਕਹਿਣ ਲੱਗੇ ਵਸ ਕੀਤਾ ਹੁਣ ਤੁਧ ਅੱਜ, ਬੋਲੇ ਰਾਜਾ ਸੁਣੇ ਲੁਕਾਈ। ਤੇ ਭਾਈ ਗੁਰਦਾਸ ਕਹਿੰਦੇ ਨੇ ਦਾ ਕਾਰਨ ਪਤਾ ਕੀ ਹੈ, ਪ੍ਰਗਟ ਕਰੇ ਭਗਤ ਵਡਿਆਈ, ਮੇਰੇ ਮਾਲਕ ਦਾ ਸੁਭਾਅ ਹੈ ਜਿਹੜਾ ਉਹਦਾ ਹੋ ਜਾਏ ਉਹਦੀ ਸ਼ੋਭਾ ਦੁਨੀਆਂ ਵਿੱਚ ਪ੍ਰਗਟ ਕਰ ਦਿੰਦਾ। ਤਾਂ ਹੀ ਸਾਹਿਬ ਕਹਿਣ ਲੱਗੇ ਕਿ ਪ੍ਰੀਤਮ ਚਰਨੀ ਜੋ ਲੱਗੇ ਲੱਗੇ ਤਿਨਕੀ ਨਿਰਮਲ ਸੋਏ, ਜਿਹੜੇ ਉਹਦੇ ਚਰਨਾਂ ਨੂੰ ਜੁੜਨ ਉਹਨੂੰ ਸਾਹਿਬ ਗੁਰੂ ਨਾਨਕ ਦੇਵ ਕਹਿੰਦੇ ਨੇ ਪੰਚ ਪਰਵਾਨ ਪੰਚ ਪ੍ਰਧਾਨ ਨਿਰਮਲ ਸੋਏ, ਪੰਚੇ ਪਾਵੇਂ ਦਰਗਹਿ ਮਾਨ ਪੰਚੇ ਸੋਹੇ ਦਰ ਰਾਜਾਨ। ਸਾਹਿਬ ਕਹਿਣ ਲੱਗੇ ਭਾਈ ਜੇ ਤੂੰ ਵੈਸਾਖ ਦਾ ਮਹੀਨਾ ਚਾਹੁੰਦੇ ਸੋਹਣਾ ਲੰਘੇ, ਕੱਲ ਕਿਹਾ ਸੀ ਚੇਤ ਵਿੱਚ ਆਨੰਦ ਚਾਹੁੰਦੇ ਤੇ ਗੋਬਿੰਦ ਨੂੰ ਆਰਾਧੀ, ਹੁਣ ਕਹਿੰਦੇ ਨੇ ਜੇ ਤੇਰੀ ਇੱਛਾ ਹੈ ਵੀ ਵੈਸਾਖ ਦੇ ਮਹੀਨੇ ਵਿੱਚ ਮੈਨੂੰ ਕੋਈ ਚਿੰਤਾ ਕੋਈ ਝੋਰਾ ਨਾ ਰਹੇ, ਫਿਰ ਕਹਿੰਦੇ ਨੇ ਇੱਕ ਕੰਮ ਕਰਿਆ ਕਰ, ਰੋਜ਼ ਬੇਨਤੀ ਕਰਿਆ ਕਰ, ਹੋ ਸਕਦਾ ਆਪ ਜੀ ਨੂੰ ਸਤਿਕਾਰਯੋਗ ਭਾਈ ਸਾਹਿਬ ਜੀ ਹੋਰੀ ਵੈਸਾਖੀ ਸੰਬੰਧੀ ਦੱਸ ਕੇ ਗਏ ਹੋਣਗੇ ਗਿਆਨੀ ਸਾਹਿਬ ਸਿੰਘ ਜੀ। ਇਹ ਮਹੀਨਾ ਉਂਝ ਵੀ ਸਿੱਖ ਇਤਿਹਾਸ ਵਿੱਚ ਬੜੀ ਮਹਾਨਤਾ ਰੱਖਦਾ, ਕੇਵਲ ਅੰਮ੍ਰਿਤ ਸੰਚਾਰ ਕਰਕੇ ਨਹੀਂ, ਆਪ ਨੂੰ ਪਤਾ ਹੋਵੇ ਕਿ ਗੁਰੂ ਨਾਨਕ ਸਾਹਿਬ ਜੀ ਜਿੱਦਣ ਸੁਲਤਾਨਪੁਰ ਤੋਂ ਤੁਰੇ ਸਨ ਜਗਤ ਜਲੰਧੇ ਨੂੰ ਠਾਰਨ ਲਈ, ਉਦਣ ਵੈਸਾਖ ਦੀ ਸੰਗਰਾਂਦ ਸੀ, ਉਦਣ ਵੈਸਾਖੀ ਸੀ। ਜਿੱਦਣ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੌਲੀ ਦਾ ਕੜ ਟੁੱਟਿਆ ਉਦਣ ਵੀ ਵੈਸਾਖੀ ਸੀ। ਵੈਸਾਖ ਦੇ ਮਹੀਨੇ ਵਿੱਚ ਹੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਵਿੱਤਰ ਆਗਮਨ ਪੁਰਬ ਆਉਂਦਾ, ਵੈਸਾਖ ਦੇ ਮਹੀਨੇ ਵਿੱਚ ਹੀ ਧੰਨ ਗੁਰੂ ਅਰਜਨ ਸਾਹਿਬ ਦਾ ਆਗਮਨ ਪੁਰਬ ਆਉਂਦਾ, ਵੈਸਾਖ ਦੇ ਮਹੀਨੇ ਵਿੱਚ ਹੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕਿਹਾ ਕਿ ਬਾਬਾ ਬਸੇ ਗ੍ਰਾਮ ਬਕਾਲੇ, ਬੇਅੰਤ ਇਤਿਹਾਸਕ ਦਿਹਾੜੇ ਜਿਹੜੇ ਨੇ ਉਹ ਇਸ ਮਹੀਨੇ ਨਾਲ ਸੰਬੰਧਿਤ ਨੇ। ਗੁਰੂ ਕਾਲ ਵਿੱਚ ਇੱਥੋਂ ਤੱਕ ਵਿਦਵਾਨ ਕਹਿੰਦੇ ਨੇ ਕਿ ਜਿਸ ਦਿਨ ਕੋੜੀ ਨੇ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕੀਤਾ ਸੀ ਉਦਣ ਦੀ ਵੈਸਾਖ ਦੀ ਸੰਗਰਾਂਦ ਸੀ। ਸਿਰ ਮੇਰੇ ਕਹਿਣ ਤੋਂ ਮੁਰਾਦ ਸਾਹਿਬ ਕਹਿੰਦੇ ਨੇ ਜੇ ਤੂੰ ਵੀ ਚਾਹੁੰਦੇ ਕਿ ਵੈਸਾਖ ਦਾ ਮਹੀਨਾ ਚੰਗਾ ਲੱਗੇ ਫਿਰ ਇੱਕ ਬੇਨਤੀ ਕਰ, ਨਾਨਕ ਕੀ ਪ੍ਰਭ ਬੇਨਤੀ, ਬੇਨਤੀ ਵੈਸੇ ਗੁਰੂ ਅਰਜਨ ਸਾਹਿਬ ਕਰ ਰਹੇ ਨੇ, ਕਰ ਬੇਨਤੀ ਕੀ ਪ੍ਰਭ ਮਿਲੋ ਪ੍ਰਾਪਤ ਹੋਏ, ਹੇ ਮੇਰੇ ਮਾਲਕਾ ਕਰ ਕਿਰਪਾ ਪ੍ਰਭ ਮਿਲੋ, ਜੇ ਤੁਸੀਂ ਮਿਲ ਜਾਓ। ਹੁਣ ਨਾਲ ਇੱਕ ਸ਼ਬਦ ਆਇਆ ਪ੍ਰਾਪਤ ਹੋਏ, ਹੁਣ ਆਪਾਂ ਕਹਾਂਗੇ ਵੀ ਮਿਲੋ ਤੇ ਪ੍ਰਾਪਤ ਦੋ ਸ਼ਬਦ ਨੇ, ਇਹਨਾਂ ਦੇ ਅਰਥ ਵੱਖ ਵੱਖ ਨੇ। ਆਮ ਟੀਕਾਕਰਾਂ ਨੇ ਅਰਥ ਕੀਤੇ ਨੇ ਵੀ ਪਰਮੇਸ਼ਵਰ ਜੀ ਤੁਸੀਂ ਮਿਲੋ,
ਮੇਰਾ ਮਨ ਕਹਿੰਦਾ ਜੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਾਹਿਬ ਨੇ ਸੁਝਾਇਆ, ਕਹਿਣ ਲੱਗੇ ਕਿ ਨਾਨਕ ਕੀ ਪ੍ਰਭ ਬੇਨਤੀ, ਹੇ ਮੇਰੇ ਮਾਲਕ ਜੀ ਪ੍ਰਭ ਮਿਲੋ, ਜੇ ਤੁਸੀਂ ਮਿਲੋ ਪ੍ਰਾਪਤ ਹੋਏ ਫਿਰ ਮੈਂ ਸਮਝਾਂਗਾ ਮਨੁੱਖਾ ਦੇ ਪ੍ਰਾਪਤ ਹੋਈਏ, ਜੇ ਤੇਰਾ ਮਿਲਾਪ ਨਹੀਂ ਤੇ ਮੇਰੇ ਮਾਲਕਾ ਫਿਰ ਇਹ ਪ੍ਰਾਪਤੀ ਵੀ ਕੋਈ, ਤੁਸੀਂ ਮਿਲੋ ਤੇ ਮੇਰੇ ਸਵਾਮੀ ਕਿਰਪਾ ਹੋ ਜਾਏ। ਵੈਸਾਖ ਸੁਹਾਵਾ ਤਾਂ ਲੱਗੇ, ਵਿਸਾਖ ਦਾ ਮਹੀਨਾ ਸੋਹਣਾ ਤਾਂ ਲੱਗੇਗਾ, ਤਾਂ ਚੰਗਾ ਲੱਗੇਗਾ, ਜਾ ਸੰਤ ਭੇਟੈ ਹਰ ਸੋਏ। ਕਹਿੰਦੇ ਜੇ ਕਿਤੇ ਪਰਮੇਸ਼ਵਰ ਦੇ ਰੰਗ ਵਿੱਚ ਰਤਿਆ ਹੋਇਆ ਕੋਈ ਸੰਤ ਜਨ, ਮਾਲਕ ਦੇ ਚਰਨਾਂ ਵਿੱਚ ਗੁੜੁੰਦ ਹੋਇਆ ਕੋਈ ਭਗਤ ਜਨ ਮਿਲ ਜਾਏ ਤੇ ਸਾਹਿਬ ਕਹਿਣ ਲੱਗੇ ਉਹਦੀ ਸੰਗਤ ਕਰੇਗਾ ਤੇ ਉਸ ਹਰੀ ਵਾਹਿਗੁਰੂ ਦਾ ਮਿਲਾਪ ਹੋਵੇਗਾ। ਆਓ ਪਿਆਰਿਓ, ਆਪਾਂ ਵੀ ਇਸ ਮਹੀਨੇ ਦਾ ਕੇਂਦਰੀ ਭਾਵ ਇਹ ਵੇ ਕਿ ਜਿਹਦੇ ਅੰਦਰ ਪ੍ਰੇਮ ਦੀ ਅਣਹੋਂਦ ਏ ਉਹਦੇ ਅੰਦਰ ਨੂੰ ਕਦੀ ਧੀਰਜ ਤੇ ਟਿਕਾ ਨਹੀਂ। ਜਿਹੜਾ ਸਾਈਂ ਦੇ ਪ੍ਰੇਮ ਵਿੱਚ ਭਿੱਜ ਗਿਆ ਉਹਦੇ ਅੰਦਰ ਨੂੰ ਟਿਕਾ ਹੈ। ਖਰੀ ਸੱਜਣ ਨੂੰ ਵਿਸਾਰ ਕੇ ਦੁਨੀਆਂ ਦੇ ਧੰਦੇ ਵਿੱਚ ਪਿਆ, ਉਹਨੇ ਤੇਰੇ ਨਾਲ ਵੀ ਨਿਭਣਾ, ਜੇ ਨਿਭਣਾ ਹੈ ਤਾਂ ਕੇਵਲ ਇੱਕ ਪਰਮੇਸ਼ਵਰ ਦਾ ਨਾਮ, ਤੇ ਜਿਨ੍ਹਾਂ ਨੂੰ ਤੂੰ ਸੱਜਣ ਬਣਾਈ ਬੈਠਾ ਉਹਨਾਂ ਨੂੰ ਹਜ਼ੂਰ ਬਾਣੀ ਵਿੱਚ ਕਹਿੰਦੇ ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਇ। ਇੱਥੇ ਉਹ ਸੱਜਣ ਨਹੀਂ ਚੱਲਣਗੇ, ਉੱਥੇ ਤਾਂ ਉਹੀ ਸੱਜਣ ਜਾਏਗਾ ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਜਾਂ ਕੋ ਮੁਸ਼ਕਲ ਅੱਤ ਬਣੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾਂ ਸਾਥ ਤੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਉ। ਪਰ ਜੇ ਆ ਕਿਤੇ ਸੱਜਣ ਚੇਤੇ ਆ ਗਿਆ ਨਾ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਧੱਕੇ ਵਾਹ। ਸਤਿਗੁਰੂ ਕਿਰਪਾ ਕਰੇ ਅਸੀਂ ਵੀ ਇਸ ਮਹੀਨੇ ਰਾਹੀਂ ਗੁਰਮਤਿ ਦੇ ਆਸ਼ੇ ਨੂੰ ਸਮਝ ਸਕੀਏ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਗਾਧ ਬੋਧ ਹੈ, ਬੇਅੰਤ ਭੁੱਲਾਂ ਹੋਈਆਂ ਨੇ, ਅਰਥ ਕਰਦਿਆਂ ਦਾਵਾ ਕੋਈ ਨਹੀਂ, ਜਿਤਨੀ ਕੁ ਸੂਝ ਗੁਰੂ ਦੇਵ ਨੇ ਬਖਸ਼ੀ ਆਪ ਨਾਲ ਸਾਂਝੀ ਕੀਤੀ ਹੈ। ਕੱਲ ਨੂੰ ਸਤਿਗੁਰੂ ਨੇ ਜੇਠ ਦੇ ਮਹੀਨੇ ਵਿੱਚ ਦੱਸਣਾ ਕਿ ਜਿਹੜਾ ਉਸ ਸੱਜਣ ਦੇ ਲੜ ਲੱਗ ਜਾਏ। ਚੇਤੇ ਰੱਖਿਓ ਗੱਲ ਸੱਜਣ ਦੀ ਚੱਲਦੀ ਪਈ ਪਹਿਲੇ ਮਹੀਨੇ ਤੋਂ, ਕਹਿੰਦੇ ਜਿਹਦਾ ਉਹੜੇ ਲੜ ਲੱਗ ਜਾਏ ਨਾ ਉਹ ਫਿਰ ਕਿਸੇ ਹੋਰ ਦੇ ਸਾਹਮਣੇ ਉਹਨੂੰ ਬੰਧਨ ਨਹੀਂ ਦੇਣਾ, ਜਿਹੜਾ ਸਾਈਂ ਦਾ ਬਣ ਜਾਏ। ਇਹਦੀ ਵਿਚਾਰ ਕੱਲ ਨੂੰ ਕਰਾਂਗੇ। ਬੇਅੰਤ ਹੋਈਆਂ ਭੁੱਲਾਂ ਬਖਸ਼ ਦਿਆ ਜੇ, ਕਿਰਪਾ ਕਰੋ ਜਿੱਥੇ ਆਪ ਆਉਂਦੇ ਹੋ ਹੋਰਾਂ ਨੂੰ ਪ੍ਰੇਰ ਕੇ ਵੱਧ ਚੜ ਕੇ ਸਤਿਗੁਰੂ ਦੇ ਘਰ ਦੀ ਆਪਾਂ ਹਾਜ਼ਰੀ ਭਰੀਏ ਤਾਂ ਜੋ ਸਤਿਗੁਰੂ ਦੀ ਰਹਿਮਤ ਹੋ ਸਕੇ। ਕਿਉਂਕਿ ਜਦੋਂ ਕੋਈ ਵੀ ਕੀਰਤਨੀ ਹੈ ਕਥਾ ਵਾਲਾ ਹੈ, ਕੱਲ ਕੇਵਲ ਦੁਨੀਆਂ ਦੇ ਟਕਿਆਂ ਤੱਕ ਨਹੀਂ ਹੁੰਦੀ, ਜਦੋਂ ਟਿਕਿਆ ਹੋਇਆ ਅੱਗੇ ਗੁਰਮੁਖ ਕੋਈ ਬੈਠਾ ਹੋਵੇ ਨਾ। ਭਾਈ ਚਤਰ ਸਿੰਘ ਉਰੇ ਕੀਰਤਨ ਕਰਦੇ ਨੇ, ਬੜਾ ਪਿਆਰਾ ਚਤਰ ਸਿੰਘ ਸਿੰਧੀ। ਉਹਨਾਂ ਨੂੰ ਸਿਰਫ ਕਿਸੇ ਨੇ ਪੁੱਛਿਆ ਸੀ ਵੀ ਕੀਰਤਨ ਵਿੱਚ ਰਸ ਕਿਉਂ, ਉਹ ਕਹਿੰਦੇ ਨੇ ਸਾਡੀ ਕਮਾਈ ਦਾ ਤੇ ਸਾਨੂੰ ਪਤਾ ਜਿਹੜੀ ਹੈ, ਪਰ ਜਦੋਂ ਕੋਈ ਪ੍ਰੇਮ ਵਿੱਚ ਭਿੱਜਾ ਸੁਣ ਕੇ ਕਹਿ ਦਿੰਦਾ ਨਾ ਕਿ ਗੁਰੂ ਤੇਰਾ ਭਲਾ ਕਰੇ, ਉਹਦੇ ਨਾਲ ਸਾਡੀ ਝੋਲੀ ਵਿੱਚ ਵੀ ਦਾਤ ਪੈ ਜਾਂਦੀ। ਗੁਰੂ ਬਖਸ਼ਿਸ਼ ਕਰਨ, ਆਪਾਂ ਵੀ ਸਾਈਂ ਦੇ ਚਰਨਾਂ ਵਿੱਚ ਆਪ ਜੁੜੋ, ਹੋਰ ਨਾਲ ਪ੍ਰੇਰ ਕੇ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।